नमस्कार, सत श्री अकाल जी आया नू। हैलो ग्लोबल पंजाब शो च नॉर्थ अमेरिका दे ग्लोबल पंजाब टीवी अते कैनेडा दे चैनल पंजाबी दे दर्शकों का वीकेंड तो बाद स्वागत है। अज आप गल करांगे 2017 चोणां दे मद्देनज़र पंजाब च आम आदमी पार्टी दे मुख चेहरे दी। आपका कौन सही मुख्यमंत्री दावेदार बन सकता है, मसला आपां अज विचारांगे। पर उस तो पहलों मैं अज भी दस देवां कि तुसीं इस शो नू नॉर्थ अमेरिका दे पैसिफिक टाइम मुताबिक शामी 5:30 बजे अते ईस्टर्न टाइम मुताबिक शामी 8:30 बजे लाइव मंडे तो फ्राइडे देख सकते जे। ये कुछ रिपीट शो भी होंगे जो तुम सिर्फ पुरानी रिकॉर्डिंग सुनते जे, उत्थे रिकॉर्डेड लिखा हों उस वे सवाल जवाब नहीं कर सकते। कैनेडा के कुछ हिस्सों खास करके ब्रिटिश कोलंबिया अल्बर्टा स्टेट के जोड़े दर्शक आ वो इस शो च लाइव शो च हिस्सा नहीं ले सकते। इंटरनेट से जरूर साड़ी वैबसाइट के थ्रू आ सकते हैं, पर अदरवाइज जो प्लेटफॉर्म्स है कैरियरस है उन्होंने थ्रू हाल ही वो इस शो च हिस्सा नहीं ले सकते। साड़ी कोशिश है कि अगले हफ्ते तुसी सारे दर्शक जिहड़े कैनेडा दे वो लाइव शो च भी हिस्सा ले सकणगे। भारतीय समय अनुसार ये सवेरे असी 7 to 8 लाइव शो करते हैं। हुण अज दा मसला आपां विचारदे हां 2017 चोणां लई पंजाब च इस वेले जिहड़ा माहौल आ वो हौली हौली पख रहा है। अकाली भाजपा दीआं जिहड़ियां सद्भावना रैलियां ने माहौल जिहड़ा वा होर भी सरगर्म जिहड़ा वा करता। पंजाब कांग्रेस के नवे प्रधान कैप्टन अमरिंदर सिंह 15 दिसंबर नूं अगले हफ्ते बड़ी धूमधाम नाल अपना अहुदा जिहड़ा वा बठिंडे च एक रैली करके संभाल रहे हैं। नॉर्मली जिहड़ा फंक्शन हुंदा है ये इत्थे कांग्रेस भवन दे विच ही हुंदा, लेकिन इस करके क्योंकि सुखबीर सिंह बादल ने उन्हें चुनौती दी सी कि जिहो जी रैली अकाली भाजपा ने की इहो जी कांग्रेस भी करके दिखावे, सो वो चुनौती एक्सैप्ट करके हुण उह रैली करन जा रहे। और उस दिन सुखबीर सिंह बादल जिहड़े आ वो जवाबी रैली भी कर रहे हैं पटियाले दे विच। सो जवाबी रैली जिहड़ी आ वो पटियाले च हो रही है, और उधर जिहड़ी आ कैप्टन अमरिंदर सिंह जिहड़े आ वो बठिंडे दे विच रैली करन जा रहे हैं। सो इस करके माहौल जिहड़ा वा ये काफ़ी इस वेले पूरा सरगर्म है। सो एक तरीके नाल जिहड़ा अकाली भाजपा वा उह तैयार बर तैयार इस वेले नज़र आ रहा वा, पर उधर कांग्रेस भी जिहड़ी आ वह भी एक तरीके नाल कमर कस रही है। पर सब तो ज़्यादा चंगा हुंगारा जे आपां कहीए कि ते वह हाली भी आम आदमी पार्टी नूं मिल रहा, आम आदमी पार्टी नूं और अरविंद केजरीवाल नूं बहुत चंगा हुंगारा जिहड़ा वा इस वेले आपां नज़र आपां नूं नज़र आ रहा वा कि उहनां नूं मिल रहा। पर आम आदमी पार्टी कोल दिक्कत आ कि उहनां दा पंजाब दा जिहड़ा चेहरा वा वह इस वेले उहनां कोल है नहीं कोई। इस वेले उन्हां कोल इनफैक्ट लीडर तो उन्हां कोल हन, पर एक ओह जिहा कैप्टन अमरिंदर सिंह दे मुकाबले दा या प्रकाश सिंह बादल दे मुकाबले दा उन्हां कोल इहो जिहा कोई फेस नहीं है। उन्हां दे कन्वीनर ने इस वेले सुचा सिंह छोटेपुर पंजाब दे कन्वीनर, चंगी क्लीन इमेज है उन्हां दी। पहलों थोड़ी देर अकाली दल च भी रहे, अमरिंदर सिंह दे नज़दीक भी रहे आ, मेहनत भी काफ़ी करते आ, लेकिन एक जिहनूं आपां कहीए ना भी एक स्टेट दा लीडर वजों वो उभर के हाली नहीं आ सके। उन्हां तों इलावा एच एस फूलका जिहड़े दिल्ली दे वकील है वह भी एक चंगे लीडर मने जांदे आ। उन्होंने लुधियाणा तों चोण लड़ी सी आम आदमी पार्टी की टिकट ते, चोण ते नहीं जित सके पर उन्होंने वोटां काफ़ी पईआं। और 1984 दा जिहड़ा सिखां खिलाफ़ हिंसा हुई आ उहदे ते उन्होंने बेहद काम कीता वा, इहदे च भी कोई शक नहीं। इनफैक्ट उन्होंने पिछे जे उन्होंने कहा कि 1984 दा जिहड़ा काम आ जिहड़ी हिंसा हुई है उहदा काम ही इन्ना ज़्यादा वा कि उन्होंने कोल सियासी जिहड़ा सियासत वास्ते उन्होंने कोल टाइम नहीं है। सो इस करके उन्होंने अपने अहुदिआं तों अस्तीफा देता सी। उधर भगवंत मान एक होर चंगे लीडर है, बड़ा चंगा हुंगारा मिलता रैलियां दे विच, बहुत ज़्यादा लोग काफ़ी उन्होंने ही सुनने वास्ते आउंदे आ। सो उन्होंने भी एक मुख्यमंत्री दा दावेदार कुछ लोग मनते हैं, लेकिन उन्होंने पिछे कुछ पिछे जे विवाद भी हो गए उन्होंने उपर, और उन्होंने विवादों करके मनिया जा रहा वा भी शायद वो इस वेले पूरा चेहरा पार्टी का नहीं बन सकते। हुण नवजोत सिंह सिद्धू जिहड़े आ उन्हां दी भाजपा दी लीडर ने, उन्हां दी इस वेले गल चल रही है कि शायद वो पार्टी ज्वाइन कर सकते आ और उन्हां नूं चेहरे वजों प्रोजैक्ट किया जा सकता, सिख फेस भी होणगे ओ। लेकिन उधर दूजी फीलिंग यह भी आ कि नवजोत सिंह सिद्धू जिहड़े आ वह इन्नी देर भाजपा च रहे आ, हुण तक वह भाजपा के गुण गाउंदे रहे आ, हुण तक नरेंद्र मोदी के गुण गाउंदे रहे आ, ते की उन्हां दे मूँहों अरविंद केजरीवाल की आम आदमी पार्टी की गल सजूगी। लीडर चंगे आ, हुंगारा भी मिलता वा, पर की आइडियोलॉजिकली आम आदमी पार्टी वजों एक्सैप्ट हो सकते हैं,
ਇਹ ਇੱਕ ਬੜਾ ਵੱਡਾ ਮਸਲਾ ਵਾ। ਬੜੇ ਸਟਾਈਲਿਸ਼ ਇਨਸਾਨ ਆ, ਤੁਸੀਂ ਵੇਖ ਹੀ ਰਹੇ ਜੇ ਉਹਨਾਂ ਦੇ। ਇਨਫੈਕਟ ਟੀ ਵੀ ਪਰਸਨੈਲਿਟੀ ਨੇ, ਕ੍ਰਿਕਟ ਦੀ ਬੜੀ ਚੰਗੀ ਕਮੈਂਟਰੀ ਕਰਦੇ ਆ, ਲੇਕਿਨ ਕੁਝ ਲੋਕ ਫੀਲ ਕਰਦੇ ਆ ਕਿ ਜੇ ਉਹ ਭਾਜਪਾ ਦੀ ਗੱਲ ਇੰਨੀ ਚਿਰ ਦੀ ਕਰਦੇ ਆ ਰਹੇ ਆ ਤਾਂ ਕੀ ਉਹ ਆਪ ਦੀ ਆਈਡੀਓਲੋਜੀ ਵਾਸਤੇ ਫਿੱਟ ਨੇ। ਇਹ ਇੱਕ ਬੜਾ ਵੱਡਾ ਮਸਲਾ। ਦੂਸਰਾ ਇਹ ਵੀ ਕਿਹਾ ਜਾ ਰਿਹਾ ਵਾ ਕਿ ਪੰਜਾਬ ਦੇ ਮਸਲਿਆਂ 'ਤੇ ਉਹਨਾਂ ਦਾ ਕੀ ਵਿਚਾਰ ਹੈ, ਇਹਦੇ ਬਾਰੇ ਵੀ ਬਹੁਤਾ ਲੋਕਾਂ ਨੂੰ ਪਤਾ ਨਹੀਂ। ਉਹਨਾਂ ਦੀ ਵਾਈਫ ਉਹਨਾਂ ਦੇ ਮੁਕਾਬਲੇ ਜਿਹੜੀ ਹੈ ਉਹ ਪੰਜਾਬ ਦੇ ਮਸਲੇ ਬੜੀ ਜ਼ੋਰ ਨਾਲ ਚੁੱਕ ਰਿਹਾ, ਲੇਕਿਨ ਆਪ ਉਹ ਪਿਛਲੇ ਆਲਮੋਸਟ 1.5-2 ਸਾਲਾਂ ਤੋਂ ਪੰਜਾਬ ਦੇ ਸੀਨ ਤੋਂ ਹੀ ਗਾਇਬ ਨੇ, ਟੀ ਵੀ ਸ਼ੋਅ ਵਗੈਰਾ ਜ਼ਿਆਦਾ ਕਰਦੇ ਆ। ਸੋ ਕੀ ਉਹ ਨਵਜੋਤ ਸਿੰਘ ਸਿੱਧੂ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਚਿਹਰੇ ਬਣ ਸਕਦੇ ਆ? ਜੇ ਉਹ ਨਹੀਂ ਤਾਂ ਹੋਰ ਕੌਣ? ਇਹਦੇ 'ਤੇ ਅਸੀਂ ਤੁਹਾਡੇ ਵਿਚਾਰ ਵੀ ਜਾਣਨਾ ਚਾਹਾਂਗੇ। ਇੱਕ ਸੱਜਣ ਸਾਡੇ ਨਾਲ ਆਲਰੇਡੀ ਜੁੜੇ ਆ, ਦੇਖਦੇ ਹਾਂ ਉਹ ਕੀ ਵਿਚਾਰ ਰੱਖਣਾ ਚਾਹੁੰਦੇ। ਹੈਲੋ, ਹਾਂਜੀ ਭਾਈ ਸਾਹਿਬ, ਸਿੱਧੂ ਸਾਹਿਬ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਅਟਲਾਂਟਾ ਤੋਂ ਬੋਲਦਾ। ਹਾਂਜੀ ਹਾਂਜੀ, ਮੈਂ ਸੁਰਿੰਦਰ ਅਟਲਾਂਟਾ ਤੋਂ ਬੋਲਦਾ। ਹਾਂਜੀ ਹਾਂਜੀ ਭਾਈ ਸਾਹਿਬ, ਸਵਾਗਤ ਹੈ ਸ਼ੋਅ ਦੇ ਵਿੱਚ। ਹਾਂਜੀ, ਤੁਹਾਡਾ ਅੱਜ ਦਾ ਜਿਹੜਾ ਮੁੱਦਾ ਉਹ ਦਿੱਤੀ, ਮੈਂ ਮਤਲਬ ਮੇਰੇ ਕੁਛ ਇਸ ਤਰ੍ਹਾਂ ਦੇ ਵਿਚਾਰ ਨੇ। ਹਾਂਜੀ, ਕਿ ਆਪ ਕੋਲ ਲੀਡਰ ਦੀ ਜਿਹੜੀ ਕੈਪੇਬਿਲਿਟੀ ਹੈ ਬਹੁਤ ਹੈ, ਜਿਹਦੇ 'ਚ ਜਿਹੜੇ ਜਰਨੈਲ ਸਿੰਘ ਨੇ ਉਹ ਇੱਕ ਬਹੁਤ ਚੰਗੇ ਲੀਡਰ ਹੋ ਸਕਦੇ ਪੰਜਾਬ ਵਾਸਤੇ, ਜਿਹਨਾਂ ਨੇ ਉਹ ਜੁੱਤੀ ਸੁੱਟੀ ਸੀ ਉਦੋਂ ਬਹੁਤ ਪਿੱਛੇ ਦੇ। ਹਾਂਜੀ, ਜਾਂ ਮੇਰੇ ਓਪੀਨੀਅਨ ਮੁਤਾਬਕ ਹਿੰਮਤ ਸਿੰਘ ਸ਼ੇਰਗਿੱਲ ਜਿਹੜੇ ਆ ਉਹ ਇੱਕ ਬਹੁਤ ਚੰਗਾ ਬਦਲ ਹੋ ਸਕਦੇ ਆ। ਓਕੇ, ਕਿਉਂਕਿ ਉਹ ਮਤਲਬ ਐਜ ਏ ਬਰਿਸਟਰ ਉਹਨਾਂ ਦੀ ਜਿਹੜੀ ਲੈਂਗੁਏਜ 'ਤੇ ਕਮਾਂਡ ਆ, ਪੰਜਾਬ ਦੇ ਵਿੱਚ ਉਹਨਾਂ ਨੇ ਕੰਮ ਕੀਤਾ, ਉਹਨਾਂ ਚੀਜ਼ਾਂ ਨੂੰ ਮੁੱਖ ਰੱਖਦਿਆਂ ਹੋਇਆ ਉਹ ਪ੍ਰੋਜੈਕਟ ਕੀਤੇ ਜਾ ਸਕਦੇ ਨੇ। ਇੱਕ ਸਿੱਖ ਫੇਸ ਵੀ ਨੇ। ਓਕੇ, ਅਤੇ ਇੰਟਲੈਕਚੁਅਲੀ ਵੀ ਉਹ ਇਸ ਜ਼ਿੰਮੇਵਾਰੀ ਨੂੰ ਨਿਭਾ ਸਕਦੇ। ਜਿੱਥੋਂ ਤੱਕ ਨਵਜੋਤ ਸਿੰਘ ਸਿੱਧੂ ਦਾ ਸਵਾਲ ਆ, ਉਹ ਇੱਕ ਲੀਡਰ ਤਾਂ ਹੋ ਸਕਦੇ ਆ ਪਰ ਸ਼ਾਇਦ ਐਡਮਿਨਿਸਟ੍ਰੇਟਰ ਨਾ ਬਹੁਤੇ ਵਧੀਆ ਹੋ ਸਕਣ, ਇਹ ਮੇਰਾ ਆਪਣਾ ਓਪੀਨੀਅਨ ਹੈ। ਬਾਕੀ ਆਪ ਦੇ ਵਿੱਚ ਕੋਈ ਲੀਡਰਾਂ ਦੀ ਕਮੀ ਨਹੀਂ ਹੋਏਗੀ ਸਮਾਂ ਆਉਣ ਦੇ ਉੱਤੇ, ਲੇਕਿਨ ਸਾਡੇ ਕੋਲ ਪੰਜਾਬੀਆਂ ਕੋਲ ਮੈਨੂੰ ਲੱਗਦਾ ਕਿ ਹੁਣ ਕਾਂਗਰਸ ਅਤੇ ਅਕਾਲੀਆਂ ਤੋਂ ਬਾਅਦ ਜੇ ਚੋਇਸ ਰਹਿ ਗਈ ਹੈ, ਦੇਖੀ ਆ, ਸਾਨੂੰ ਪੂਰੇ ਉਤਸ਼ਾਹ ਨਾਲ ਇਹਨਾਂ ਦੇ ਨਾਲ ਜੁੜਨਾ ਚਾਹੀਦਾ। ਬਿਲਕੁਲ, ਤੇ ਕੰਮ ਕਰਨਾ ਚਾਹੀਦਾ। ਬਿਲਕੁਲ, ਮੇਰਾ ਇੱਕ ਹੋਰ ਥੋੜ੍ਹਾ ਸੀਗਾ ਜੀ, ਛੋਟਾ ਜਿਹਾ ਕੁਐਸਚਨ, ਕਿ ਜਿਹੜਾ ਕੰਮ ਤੁਸੀਂ ਉਹ ਪਿੰਕੀ ਦੇ ਇੰਟਰਵਿਊ ਵਾਲਾ ਕੀਤਾ, ਉਹਦਾ ਬਹੁਤ ਤੁਸੀਂ ਅਸੀਂ ਸ਼ਲਾਘਾ ਕਰਦੇ ਹਾਂ ਔਰ ਬਹੁਤ ਚੰਗਾ ਕੰਮ ਸੀ, ਬਹੁਤ ਚਿਰ ਤੋਂ ਇਹ ਕੀਤਾ ਜਾਣਾ ਚਾਹੀਦਾ ਸੀ, ਜਿਹਨੂੰ ਹੁਣ ਆ ਕੇ ਪੂਰਾ ਹੋਇਆ। ਅਤੇ ਉਹਦੇ ਨਾਲ ਕੁਛ ਮੇਰੀਆਂ ਪਰਸਨਲ ਵਾਬਸਤਾ ਵੀ ਹੈਗਾ, ਉਹ ਮੈਂ ਤੁਹਾਨੂੰ ਈਮੇਲ ਵੀ ਅੱਜ ਭੇਜੀ, ਉਹਦੇ ਸ਼ਾਇਦ ਤੁਸੀਂ ਪੜ੍ਹ ਲਿਆ ਹੋਊਗਾ। ਹਾਂਜੀ ਹਾਂਜੀ, ਅਤੇ ਮੈਂ ਫਿਰ ਵੀ ਕਿਸੇ ਵੇਲੇ ਕਰਾਂਗਾ, ਕਿਉਂਕਿ ਮੈਂ ਅੱਜ ਦੇ ਮੁੱਦੇ ਨੂੰ ਰੋਕਣਾ ਨਹੀਂ ਚਾਹੁੰਦਾ ਬਹੁਤ। ਮਿਹਰਬਾਨੀ ਮਿਹਰਬਾਨੀ ਭਾਈ ਸਾਹਿਬ, ਆਪਾਂ ਉਹ ਵੀ ਜਿਹੜਾ ਤੁਸੀਂ ਮਸਲਾ ਗੁਰਮੀਤ ਸਿੰਘ ਪਿੰਕੀ ਦਾ ਜਿਹੜਾ ਤੁਸੀਂ ਮਸਲੇ ਦੀ ਗੱਲ ਕੀਤੀ ਆ, ਜਿਹਦੇ 'ਤੇ ਮੈਂ ਇੱਕ ਡਿਟੇਲਡ ਪ੍ਰੋਗਰਾਮ ਬਣਾਇਆ ਵਾਂ, ਉਹਦੇ ਬਾਰੇ ਵੀ ਅਗਲੇ ਦਿਨਾਂ ਦੇ ਵਿੱਚ ਜ਼ਰੂਰ ਆਪਾਂ ਚਰਚਾ ਕਰਾਂਗੇ, ਕਿਉਂਕਿ ਹਾਲੇ ਲੋਕਾਂ ਨੇ ਵੇਖਿਆ ਨਹੀਂ ਗਾ, ਸੋ ਇਸ ਕਰਕੇ ਮੈਂ ਉਹਦੇ ਬਾਰੇ ਗੱਲ ਨਹੀਂ ਕਰ ਰਿਹਾ। ਜਦੋਂ ਕਰੀਬ ਕਰੀਬ ਸਾਰੇ ਲੋਕ ਵੇਖ ਲੈਣਗੇ ਤਾਂ ਉਹਦੇ ਬਾਰੇ ਵੀ ਆਪਾਂ ਚਰਚਾ ਜ਼ਰੂਰ ਕਰਾਂਗੇ। ਆਮ ਆਦਮੀ ਪਾਰਟੀ ਦੇ ਚਿਹਰੇ ਦੀ ਗੱਲ ਕਰ ਰਹੇ ਹਾਂ, ਹੁਣ ਤੱਕ ਅਸੀਂ ਗੱਲ ਕੀਤੀ ਸੀ ਛੋਟੇਪੁਰ, ਭਗਵੰਤ ਮਾਨ, HS ਫੂਲਕਾ ਔਰ ਨਵਜੋਤ ਸਿੱਧੂ ਦੀ। ਭਾਈ ਸਾਹਿਬ ਨੇ ਕਿਹਾ ਵਾ ਕਿ ਦੋ ਹੋਰ, ਜਰਨੈਲ ਸਿੰਘ ਔਰ ਹਿੰਮਤ ਸਿੰਘ ਸ਼ੇਰਗਿੱਲ ਨੂੰ ਵੀ ਕੰਸਿਡਰ ਕਰਨਾ ਚਾਹੀਦਾ ਵਾ, ਔਰ ਨਵਜੋਤ ਸਿੰਘ ਸਿੱਧੂ ਬਾਰੇ ਉਹਨਾਂ ਦਾ ਖਿਆਲ ਹੈ ਕਿ ਉਹ ਲੀਡਰ ਤਾਂ ਹਨ ਲੇਕਿਨ ਐਡਮਿਨਿਸਟ੍ਰੇਟਰ ਹਨ ਕਿ ਨਹੀਂ, ਇਹਦੇ 'ਤੇ ਹਾਲੀ ਸਵਾਲੀਆ ਨਿਸ਼ਾਨ ਹੈ। ਦੇਖਦੇ ਹਾਂ ਸਾਡੇ ਅਗਲੇ ਸੱਜਣ ਕੀ ਵਿਚਾਰ ਰੱਖਣਾ ਚਾਹੁੰਦੇ ਆ। ਹੈਲੋ, ਸਤਿ ਸ਼੍ਰੀ ਅਕਾਲ ਸੰਦੇ ਸਾਹਿਬ, ਸੱਦੇ ਜੀ ਅਤਵਾਲ ਬੋਲ। ਹਾਂਜੀ ਅਤਵਾਲ ਜੀ, ਸਤਿ ਸ਼੍ਰੀ ਅਕਾਲ। ਜਿੱਥੇ ਤੱਕ ਅੱਜ ਦੇ ਮੁੱਦੇ ਦਾ ਹੈਗਾ ਆ ਜੀ, ਕਿ ਕੌਣ ਹੈਗਾ ਕਿ ਜਿਹਨੂੰ ਪ੍ਰੋਜੈਕਟ ਕੀਤਾ ਜਾਏ ਐਜ ਲੀਡਰ ਫਾਰ ਚੀਫ ਮਿਨਿਸਟਰ ਜੀ, ਉਹ ਜਿਹੜਾ ਹੈ ਕਿ ਬਿਲਕੁਲ ਗਲਤ ਸਵਾਲ ਹੈਗਾ ਆ। ਆਮ ਆਦਮੀ ਪਾਰਟੀ ਦੀ ਅਸੈਂਬਲੀ ਜਿਹੜੀ ਪ੍ਰੋਬਲਮ ਹੈਗੀ ਆ ਉਹ ਹੈਗੀ ਆ ਕਿ ਡਿਸਾਈਡ ਕਰਨਾ ਕਿ ਪਾਰਟੀ ਕਿਹੜੀ ਸਟੇਜ ਵਿੱਚ ਆ ਜੀ। ਇਸ ਦੇ ਵਿੱਚ ਪਾਰਟੀ ਸਟਿਲ ਟੂ ਬੀ ਬੋਰਨ ਇਨ ਪੰਜਾਬ ਔਰ ਇਸ ਦੇ ਵਿੱਚ ਪਾਰਟੀ ਸਟਿਲ ਬੋਰਨ ਇਨ ਪੰਜਾਬ, ਰਾਈਟ? ਜਿਵੇਂ ਲੀਡਰਸ਼ਿਪ ਤੇ ਹੈਗੇ ਆ, ਕੋਈ ਕੰਮੀ ਨਹੀਂ ਹੁੰਦੀ, ਕਿਸੇ ਨੂੰ ਵੀ ਲੀਡਰ ਬਣਾ ਦਿਓ, ਜ਼ਿੰਮੇਵਾਰੀ ਦੇ ਦਿਓ, ਉਹ ਨਿਭਾ ਸਕਦਾ। ਚੀਫ ਮਿਨਿਸਟਰ ਦੀ ਕੋਈ ਇੰਨੀ ਜ਼ਿਆਦਾ ਰਿਸਪੋਂਸੀਬਿਲਟੀ ਨਹੀਂ ਹੁੰਦੀ ਜੀ। ਇੱਥੇ ਤੱਕ ਕਿ ਇੱਕ ਘੰਟਾ ਪਹਿਲਾਂ ਜਗਤਾਪ ਸਿੱਧੂ ਸ਼ੋ ਕਰ ਰਿਹਾ ਸੀਗਾ, ਉੱਥੇ ਆਮ ਆਦਮੀ ਪਾਰਟੀ ਦੇ ਰਿਪ੍ਰੈਜੈਂਟੇਟਿਵ ਇੱਕ ਕਰਨਲ ਸਾਹਿਬ ਸੀਗੇ, ਉਹਨੇ ਐਗਜ਼ਾਮਪਲ ਦਿੱਤੀ ਕਿ ਜਦ ਇੰਡੀਆ ਦਾ ਇੰਡੀਪੈਂਡੈਂਸ ਮਿਲੀ ਤਾਂ ਜਿਹੜਾ ਆਰਮੀ ਚੀਫ ਸੀਗਾ ਉਹ ਬ੍ਰਿਟਿਸ਼ ਜਦ ਉਹ ਰਿਟਾਇਰ ਹੋ ਗਿਆ ਸੀਗਾ ਤਾਂ ਉਦੋਂ ਨਹਿਰੂ ਨੇ ਕਿਹਾ ਕਿ ਸਾਡੇ ਕੋਈ ਐਸਾ ਜਨਰਲ ਨਹੀਂ ਗਾ ਜਿਹੜਾ ਫਿੱਟ ਹੋਏ ਤੇ ਚੀਫ ਬਣ ਸਕੇ ਜੀ। ਪਰ ਉਸੇ ਵੇਲੇ ਕਹਿੰਦੇ ਕਿ ਹੋਰ ਰਾਜਸਥਾਨ ਦਾ ਮੇਜਰ ਜਨਰਲ ਜਾਂ ਲੈਫਟੀਨੈਂਟ ਜਨਰਲ ਸੀਗਾ ਜਿਹੜਾ, ਜਿਹਨੇ ਐਗਜ਼ਾਮਪਲ ਦਿੱਤੀ, ਕਹਿੰਦੇ ਜੀ ਸਾਡੇ ਕੋਈ ਐਸਾ ਲੀਡਰ ਨਹੀਂ ਸੀਗਾ
ਜਿਹੜਾ ਪ੍ਰਾਈਮ ਮਿਨਿਸਟਰ ਬਣ ਸਕੇ ਜੀ। ਤਾਂ ਸਾਡੇ ਕੋਲ ਪ੍ਰਾਈਮ ਮਿਨਿਸਟਰ ਹੈਗਾ ਇਸ ਲਈ ਹੈਗਾ ਕਿ ਆਰਮੀ ਵਿੱਚ ਸਾਨੂੰ ਕੋਈ ਪ੍ਰੋਬਲਮ ਨਹੀਂ। ਉਹ ਪੁੱਛਿਆ ਕਿ ਤੁਹਾਨੂੰ ਬਣਾ ਦੇਈ, ਬਲਦੇਵ ਸਿੰਘ ਪੁੱਛਣ ਲੱਗਾ ਕਿ ਤੈਨੂੰ ਬਣਾ ਦੇਈ ਹੈ, ਉਹ ਕਹਿੰਦਾ ਨਹੀਂ ਜਨਰਲ ਅਧਿਆਪਕ ਨੂੰ ਬਣਾ ਦਿਓ, ਉਹ ਤਾਂ ਬੜਾ ਕਾਮਯਾਬ ਰਿਹਾ। ਇਸੇ ਤਰ੍ਹਾਂ ਹੈਗਾ ਹੈ ਕਿ ਕੋਈ ਸ਼ੋਰਟੇਜ ਨਹੀਂ, ਜਿਹੜੀ ਹੈਗੀ ਪ੍ਰੋਬਲਮ ਹੈਗੀ ਆ ਕਿ ਆਮ ਆਦਮੀ ਪਾਰਟੀ ਨੂੰ ਇਹ ਦੱਸਣਾ ਕਿ ਅਸੀਂ ਆਮ ਆਦਮੀ ਪਾਰਟੀ ਕਿੱਦਾਂ ਹੈਗਾ ਹੈ। ਉਹੀ ਐਗਜ਼ਾਮਪਲ ਫੋਲੋ ਕਰਦੇ ਹੈਗੀ ਆ ਕਿ ਹਾਈ ਕਮਾਂਡ ਡਿਸਾਈਡ ਕਰੇਗੀ, ਕੇਜਰੀਵਾਲ ਡਿਸਾਈਡ ਕਰੇਗਾ ਜਾਂ ਸੋਨੀਆ ਡਿਸਾਈਡ ਕਰੇਗੀ, ਫਰਕ ਕੀ ਹੋਇਆ। ਇਹਨਾਂ ਨੂੰ ਹੈ ਕਿ ਚਾਹੀਦਾ ਹੈਗਾ ਕਿ ਇਸ ਵੇਲੇ ਤੁਸੀਂ ਆਪਣਾ ਏਜੰਡਾ ਲਿਆਓ, ਦੱਸੋ ਕਿ ਆਮ ਆਦਮੀ ਦੇ ਪ੍ਰਿੰਸੀਪਲ ਕੀ ਆ, ਕਿ ਕਦੋਂ ਤੱਕ ਆਮ ਆਦਮੀ ਰਹਿੰਦਾ, ਕਿਹੜਾ ਹੈਗਾ ਕਦੋਂ ਖਾਸ ਆਦਮੀ ਬਣ ਜਾਂਦਾ, ਤਾਂ ਕਿ ਖਾਸ ਆਦਮੀ ਬਣ ਗਿਆ ਤਾਂ ਫਿਰ ਤਾਂ ਖਤਮ ਹੋ ਗਿਆ, ਆਮ ਆਦਮੀ ਪਾਰਟੀ 'ਚ ਨਹੀਂ ਰਿਹਾ। ਬਿਲਕੁਲ ਠੀਕ ਹੈ ਜੀ। ਹੈਗਾ ਪਹਿਲਾਂ ਵੀ ਜਿੱਦਾਂ ਆਪਾਂ ਡਿਸਕਸ ਕਰ ਚੁੱਕੇ ਹਾਂ, ਲੋਕਾਂ ਦੀ ਰਿਕੁਆਇਰਮੈਂਟ ਹੈਗੀ ਆ ਕਿ ਕਿਸੇ ਨੂੰ ਵੀ ਦੋ ਵਾਰ ਤਾਂ ਤਿੰਨ ਤੋਂ ਜ਼ਿਆਦਾ ਚਾਂਸ ਨਹੀਂ ਮਿਲਣਾ ਚਾਹੀਦਾ। ਇੱਕ ਫੈਮਿਲੀ ਦੇ ਵਿੱਚੋਂ ਇੱਕ ਜਾਂ ਦੋ, ਇੱਕ ਤੋਂ ਵੱਧ ਨਹੀਂ ਹੋਣਾ ਚਾਹੀਦਾ ਲੀਡਰ। ਇੱਦਾਂ ਦੇ ਸਾਰੇ ਜਿਹੜੇ ਹੈਗੇ ਆ ਕਿ ਪੰਜ ਛੇ ਸੱਤ ਜਿਹੜੇ ਹੈਗੇ ਕਿ ਆਪਣੇ ਜਿਹੜੇ ਮੈਨੀਫੈਸਟੋ ਹੈਗਾ ਉਹ ਲਿਆ ਕੇ ਦੱਸਣ, ਬਾਅਦ ਵਿੱਚ ਜਿਹੜਾ ਹੈਗਾ ਕਿ ਲੋਕਾਂ ਨੂੰ ਕਹਿਣ ਕਿ ਤੁਸੀਂ ਆਪਣੀ ਜਥੇਦਾਰੀ ਬਣਾਓ, ਏਜੰਡਾ ਕਲੀਅਰ ਕਰਨਾ ਜਿਹੜਾ ਵਾ ਉਹ ਬਹੁਤ ਜ਼ਰੂਰੀ ਆ। ਬਹੁਤ ਧੰਨਵਾਦ ਸੁਖਬੀਰ ਜੀ। ਦੇਖਦੇ ਹਾਂ ਸਾਡੇ ਅਗਲੇ ਸੱਜਣ ਕੀ ਕਹਿਣਾ ਚਾਹੁੰਦੇ। ਹੈਲੋ ਹੈਲੋ, ਸਤਿ ਸ੍ਰੀ ਅਕਾਲ ਸੰਧੂ ਸਾਹਿਬ। ਸਤਿ ਸ੍ਰੀ ਅਕਾਲ ਜੀ, ਮੈਂ ਸ਼ੇਰਗਿੱਲ ਬੋਲਦਾ ਲਾਸ ਏਂਜਲਸ ਤੋਂ। ਹਾਂਜੀ ਹਾਂਜੀ ਸ਼ੇਰਗਿੱਲ ਜੀ, ਦੱਸੋ ਕੀ ਵਿਚਾਰ ਨੇ ਤੁਹਾਡੇ? ਆਮ ਆਦਮੀ ਪਾਰਟੀ ਦਾ ਕੀ ਮੁੱਖ ਚਿਹਰਾ ਕੌਣ ਹੋ ਸਕਦਾ ਵਾ, ਕਿਉਂਕਿ ਇਸ ਵੇਲੇ ਨਵਜੋਤ ਸਿੰਘ ਸਿੱਧੂ ਦੀ ਗੱਲ ਚੱਲ ਰਹੀ ਹੈ ਜੁਆਇਨ ਕਰਨ ਦੀ ਜੀ? ਹਾਂਜੀ ਸੰਧੂ ਸਾਹਿਬ, ਮੇਰੇ ਜਾਨੀ ਪਰਸਨਲ ਆਈਡੀਆ ਮੁਤਾਬਕ ਤਾਂ ਵੀ ਆਮ ਆਦਮੀ ਕੋਲ ਯੋਗ ਆਦਮੀਆਂ ਦੀ ਕੋਈ ਕਮੀ ਨਹੀਂ ਜੀ, ਜਿਵੇਂ ਕਿ ਐਚਐਸ ਫੂਲਕਾ ਸਾਹਿਬ ਲੈ ਲਓ, ਦੂਜੇ ਵੀ ਹੈਗੇ ਆ ਹੋਰ, ਤੇ ਪਰ ਮੈਂ ਇੱਕ ਸਭ ਤੋਂ ਵੱਡੀ ਗੱਲ ਹੈ ਸੰਧੂ ਸਾਹਿਬ ਜਿਹੜੀ ਮੈਂ ਨੋਟ ਕੀਤੀ ਆ ਵੀ ਜਦੋਂ ਦੀ ਆਮ ਆਦਮੀ ਪਾਰਟੀ ਆਈ ਆ ਹੋਂਦ ਚ ਜੀ, ਉਦੋਂ ਕੁਛ ਲੋਕ ਜਿਹੜੇ ਬੁੱਧੀਜੀਵੀ ਲੋਕ ਆ ਜਾਂ ਮਾਨਦਾਰ ਚੰਗੀ ਅਕਸ਼ ਵਾਲੇ ਸ਼ਬੀ ਵਾਲੇ ਲੋਕ ਹੈ, ਪਹਿਲਾਂ ਜਿਹੜੇ ਕਿ ਰਾਜਨੀਤੀ ਤੋਂ ਦੂਰ ਰਹਿਣਾ ਚਾਹੁੰਦੇ ਸੀ ਤੇ ਇਹਨੂੰ ਕਹਿੰਦੇ ਸੀ ਇਹ ਤਾਂ ਗਰੰਦ ਹੈ, ਕਲਟੀ ਪੋਲੀਟਿਕਸ ਹੈ, ਵੀ ਉਹ ਵੀ ਇਸ ਗੱਲ 'ਚ ਬੜੀ ਖੁਸ਼ੀ ਵਾਲੀ ਗੱਲ ਹੈ, ਜਿਹੜੇ ਖਾਸ ਕਰਕੇ ਨੌਜਵਾਨ ਹੈ ਪੜ੍ਹੇ ਲਿਖੇ ਉਹ ਇਸ ਗੱਲ 'ਚ ਇੰਟਰਸਟ ਲੈਣ, ਵੋਟਾਂ 'ਚ ਲੈਣ ਲੱਗੇ ਆ, ਸਭ ਤੋਂ ਵੱਡੀ ਗੱਲ ਇਹ ਆ ਜੀ, ਤੇ ਜਾਗਰਤ ਹੋਏ ਆ। ਜਿਵੇਂ ਆਪਾਂ ਪਹਿਲਾਂ ਵੀ ਕਰ ਚੁੱਕੇ ਵੀ ਇਹਨਾਂ ਨੂੰ ਜਥੇਬੰਦਕ ਢਾਂਚਾ ਬਣਾਉਣ ਦੀ ਲੋੜ ਹੈ, ਇਹਨਾਂ ਕੋਲ ਕਦੀ ਕੋਈ ਨਹੀਂ ਹੋਈ ਰਹੇਗੀ, ਕਿਉਂਕਿ ਪੋਲੀਟਿਕਸ ਤਜਰਬਾ ਤਾਂ ਕਿਤੋਂ ਨਾ ਕਿਤੋਂ ਤਾਂ ਸੰਧੂ ਸਾਹਿਬ ਕਿਸੇ ਨੇ ਸ਼ੁਰੂ ਕਰਨਾ ਹੀ ਹੈ ਜੀ। ਤੇ ਜਿਵੇਂ ਇਹਨਾਂ ਕੋਲ ਯੋਗ ਬਹੁਤ ਹੈ, ਜਿਵੇਂ ਫੂਲਕਾ ਸਾਹਿਬ ਹੈ, ਉਹਨਾਂ ਕੋਲ ਲੋਕ ਸੇਵਾ ਦਾ, ਲੋਕ ਭਾਵਨਾ ਦਾ, ਲੋਕਾਂ ਨਾਲ ਜਿਹੜੇ ਉਹਨਾਂ ਨੇ ਕੰਮ ਜੁੜੇ ਕਰਦੇ ਰਹੇ ਆ ਲੋਕਾਂ ਦੇ, ਤੇ ਮਤਲਬ ਵੀ ਜਿਹੜੇ ਜਨਤਕ ਕੰਮਾਂ ਦੇ ਵਿੱਚ ਉਹਨਾਂ ਦਾ ਬਹੁਤ ਕਾਫੀ ਵੱਡਾ ਤਜਰਬਾ ਹੈ, ਫਿਰ ਉਹ ਅਟਾਰਨੀ ਵੀ ਹੈਗੇ ਆ, ਕਾਫੀ ਬੰਦੇ ਸਮਝਦਾਰ ਜਥੇਬੰਦਕ ਢਾਂਚਾ ਲਾਣ ਕਰਕੇ ਤੇ ਆਪਦਾ ਮੈਨੀਫੈਸਟੋ ਜਾਰੀ ਕਰਕੇ ਬਸ ਇਹ ਜੁੜ ਜਾਣ ਤੇ ਇਹ ਚੰਗਾ ਚਿਹਰਾ ਆਪੇ ਆਪਦੇ ਆਪ ਉੱਭਰ ਆਊਗਾ, ਇਹਨਾਂ ਕੋਲ ਹੈ ਵੀ ਹੈਗੇ ਆਲਰੇਡੀ। ਤੇ ਸੋ ਸ਼ੇਰਗਿੱਲ ਜੀ, ਤੁਹਾਨੂੰ ਤੁਹਾਨੂੰ ਲੱਗਦਾ ਵਾ ਕਿ ਬਾਹਰੋਂ ਏਦਾਂ ਲੀਡਰ ਇੰਪੋਰਟ ਨਹੀਂ ਕਰਨਾ ਚਾਹੀਦਾ? ਨਹੀਂ ਜੀ ਨਹੀਂ, ਕਦੇ ਵੀ ਮੇਰੇ ਹਿਸਾਬ ਨਾਲ ਨੌਨ ਸਿੱਖ, ਜਿਵੇਂ ਆਪਾਂ ਸਿੱਖ ਸਟੇਟ ਸਿੰਘਾਂ ਆਪਣੇ ਹੈਗੇ ਪੰਜਾਬੀਆਂ ਦੀ ਜ਼ਿਆਦਾ, ਨੌਨ ਪੰਜਾਬੀ ਬੰਦਾ ਨਹੀਂ ਮੇਰੇ ਕੋਲ ਅਪੁਆਇੰਟ ਕਰਨਾ ਚਾਹੀਦਾ, ਜੋ ਮੇਰਾ ਪਰਸਨਲ ਹੈਗਾ। ਸੋ ਨੌਨ ਪੰਜਾਬੀ ਨਹੀਂ ਹੋਣਾ ਚਾਹੀਦਾ, ਪਰ ਨਵਜੋਤ ਸਿੰਘ ਸਿੱਧੂ ਦੇ ਪੰਜਾਬੀ ਹੈਗੇ ਨਾ ਜੀ? ਨਹੀਂ ਉਹ ਤਾਂ ਪੰਜਾਬੀ, ਹਾਂਜੀ ਹਾਂਜੀ ਉਹ ਪੰਜਾਬੀ ਆ। ਓਕੇ, ਨਹੀਂ ਉਹ ਤਾਂ ਫਿਰ ਵੱਖਰੀ ਇਸ਼ੂ ਹੋ ਗਿਆ ਨਾ, ਉਹ ਇੱਕ ਪਾਰਟੀ ਛੱਡ ਕੇ ਆਉਂਦੇ ਆ ਤਾਂ ਉਹ ਵਿੱਚ ਪਾਰਟੀ ਦੇ ਜੁਆਇਨ ਕਰਦੇ ਆ, ਪਰ ਮੇਰੇ ਖਿਆਲ ਦੀ ਵੀ ਉਹ ਚਿਹਰੇ ਵਜੋਂ ਇੱਕ ਲੀਡਰ ਵਜੋਂ ਚੰਗੇ, ਜਾਣੀ ਜਿਵੇਂ ਐਡਮਿਨਿਸਟ੍ਰੇਟਿਵ ਦੇ ਤੌਰ ਤੇ ਕੰਮ ਕਰ ਸਕਣਗੇ ਤੇ ਵਧੀਆ, ਕਿਉਂਕਿ ਉਹ ਆਲਰੇਡੀ ਕਾਫੀ ਚਿਰ ਤੋਂ ਉੱਧਰ ਪਰਖੇ ਜਾ ਚੁੱਕੇ ਆ। ਸੋ ਇਸ ਕਰਕੇ ਜਿਵੇਂ ਸੁਖਬੀਰ ਸਿੰਘ ਅਤਵਾਲ ਨੇ ਕਿਹਾ ਸੀਗਾ ਕਿ ਏਜੰਡਾ ਬਣਾਉਣ ਦੀ ਲੋੜ ਆ, ਸੋ ਸ਼ੇਰਗਿੱਲ ਸਾਹਿਬ ਕਹਿ ਰਹੇ ਆ ਕਿ ਮੈਨੀਫੈਸਟੋ ਔਰ ਜਥੇਬੰਦਕ ਢਾਂਚਾ ਬਣਾ ਕੇ ਜੇ ਪਾਰਟੀ ਅੱਗੇ ਤੁਰਦੀ ਆ ਤਾਂ ਲੀਡਰ ਜਿਹੜੇ ਆਪਣੇ ਆਪ ਹੀ ਕੋਈ ਨਾ ਕੋਈ ਜਿਹੜੇ ਆ ਉਹ ਫੋਰ ਫਰੰਟ 'ਤੇ ਆ ਜਾਣਗੇ। ਦੇਖਦੇ ਹਾਂ ਸਾਡੇ ਅਗਲੇ ਸੱਜਣ ਕੀ ਵਿਚਾਰ ਰੱਖਣਾ ਚਾਹੁੰਦੇ। ਹੈਲੋ ਹੈਲੋ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਪ੍ਰਗਟਪਾਲ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਦੇ ਵਧਾਈ ਦੇ ਪਾਤਰ ਜੇ ਵੀ ਕਈ ਸਾਹਮਣੇ ਲਿਆਤੀਆਂ ਗੱਲਾਂ ਜੀ, ਜੇ ਸਰਕਾਰ ਅਜੇ ਵੀ ਜਾਗ ਪਏ ਤਾਂ ਲੋਕਾਂ 'ਚ ਫੇਥ। ਮਿਹਰਬਾਨੀ ਪ੍ਰਗਟ ਜੀ, ਮੇਰੇ ਖਿਆਲ ਤੁਸੀਂ ਜਿਹੜੀ ਉਹ ਪਿੰਕੀ ਵਾਲੀ, ਜਿਹੜੀ ਗੁਰਮੀਤ ਸਿੰਘ ਪਿੰਕੀ ਦੀ ਜਿਹੜੀ ਖੁਲਾਸਾ ਉਹਦੀ ਗੱਲ ਕਰ ਰਹੇ? ਹਾਂਜੀ ਸਾਰੀ ਵੇਖੀ ਮੈਂ ਜੀ। ਓਕੇ ਓਕੇ ਓਕੇ, ਤੇ ਦੂਜੀ ਗੱਲ ਇਹ ਆ ਵੀ ਇਹਨਾਂ ਨੂੰ ਲੀਡਰ ਤੇ ਕੋਈ ਨੀ ਲੱਭਣ ਡਿਆ, ਜੇ ਕਿਤੇ ਕਿਰਪਾ ਕਰੋ ਤੁਸੀਂ ਤੇ ਇਹਨਾਂ ਨੂੰ ਮਤ ਦੇਵੇ ਕੋਈ ਤੇ ਤੁਹਾਨੂੰ ਹੀ ਮੰਨ ਲੈਣ ਲੀਡਰ ਜੀ।
प्रगट जी बहुत मेहरबानी, पर मेरे ख्याल आप जे जर्नलिज्म दे विच ही पत्रकारी च रही है तो चंगी गल है, क्योंकि पत्रकारी च ही तो लोड़ है ना। चेहरे इस वे सामने आ रहे हैं, नवजोत सिंह सिद्धू पिछे जे सुखपाल खैरे की भी गल चल रही थी ज्वाइन करने की, उन्होंने तो अलावा जे इस वे चार पांच आप दे अपने लीडर आ। प्रगट बल जी जे तुहाडे कोल चॉइस हो केजरीवाल नी मनिया उत्पन्न होंगे जी, लीडर बन के नहीं आते फिर ਇਜਾਰੇਦਾਰੀ ਹੋ ਗਈ ਜਿਹੜੀ ਰਾਜੇ ਤੇ ਜਿੱਦਾਂ ਬਾਦਲ ਜਿੱਦਾਂ ਸੋਨੀਆ ਜੀ ਮਲ ਕੇ ਬੈਠੇ ਆ ਤੇ ਫਿਰ ਉਹ ਪਾਰਟੀ ਦੂਜੀ ਵਾਲਾ ਹੀ ਹਾਲ ਹੋ ਗਿਆ ਜੀ। ਬਹੁਤ ਚੰਗਾ ਸੁਝਾਅ ਆ, ਔਰ ਇਹੋ ਜਿਹੇ ਮਸਲਾ ਜਦੋਂ ਇਹੋ ਜਿਹਾ ਮਸਲਾ ਗੁੰਝਲਦਾਰ ਹੋ ਜਾਏ ਤੇ ਮੇਰੇ ਖਿਆਲ ਇਹ ਬੈਸਟ ਸੁਝਾਅ ਆ, ਔਰ ਬਿਲਕੁਲ ਇੱਕ ਡੈਮੋਕਰੈਟਿਕ ਵੇ ਆ ਲੀਡਰ ਚੁਣਨ ਦਾ, ਵੀ ਤੁਸੀਂ ਆਪਣੇ ਟਿਕਟਾਂ ਦੇ ਦਿਓ ਜੇ ਉਹ ਜਿੱਤ ਕੇ ਆਉਂਦੀ ਆ ਪਾਰਟੀ ਤੇ ਉਹਦੇ ਚੋਂ ਉਹਨਾਂ ਦੀ ਇੱਕ ਮੀਟਿੰਗ ਕਰਕੇ ਉਹਦੇ ਚ ਇੰਨੇ ਪੜੇ ਲਿਖੇ ਲੋਕ ਹੈਗੇ, ਇੰਨੇ ਵਧੀਆ ਮੁੰਡੇ ਕੰਮ ਕਰਨ ਵਾਲੇ ਹੈਗੇ ਆ, ਉਹਨਾਂ ਚੋਂ ਬੜੇ ਮੁੰਡੇ ਨਿਕਲਾਉਣੇ ਆ ਜੀ, ਇਹ ਬੁੱਢਿਆਂ ਨੂੰ ਛੱਡਣ ਹੁਣ ਜਿਨ੍ਹਾਂ ਨੂੰ ਅੱਗੇ ਅਜਮਾਲ ਆਇਆ। ਹੁਣ ਵੇਖੋ ਕਿਰਨ ਬੇਦੀ ਨੂੰ ਅਜਮਾ ਕੇ ਵੇਖ ਲਿਆ ਭਾਰਤੀ ਜਨਤਾ ਪਾਰਟੀ ਨੇ ਦੂਜੇ ਪਾਸੇ ਲਿਆ ਕੇ। ਡੈਫੀਨੇਟਲੀ, ਸੋ ਇਹ ਬਹੁਤ ਚੰਗਾ ਸੁਝਾਅ ਆ, ਪਾਰਟੀ ਦੇ ਵਿੱਚੋਂ ਹੀ ਜਿਹਨਾਂ ਲੋਕਾਂ ਨੇ ਕੰਮ ਕੀਤਾ ਵਾ ਪਿਛਲੇ ਦੋ ਤਿੰਨ ਸਾਲਾਂ ਤੋਂ, ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ ਵਾ, ਔਰ ਜਦੋਂ ਉਹ ਜਿੱਤ ਕੇ ਆਉਣ, ਜੇ ਜਿੱਤ ਕੇ ਆਉਂਦੇ ਆ ਤੇ ਉਹ ਆਪਣੇ ਆਪ ਹੀ ਆਪਣੇ ਨਵੇਂ ਜਿਹੜਾ ਲੀਡਰ ਆ ਉਹਨਾਂ ਦਾ ਉਹਦੀ ਚੋਣ ਕਰ ਸਕਦੇ ਆ। ਮੇਰੇ ਖਿਆਲ ਇਹ ਇੱਕ ਬੜਾ ਚੰਗਾ ਵੇ ਆ ਇਸ ਕ੍ਰਾਈਸਿਸ ਤੋਂ ਨਿਕਲਣ ਦਾ। ਦੇਖਦੇ ਹਾਂ ਸਾਡੇ ਅਗਲੇ ਸੱਜਣ ਜਿਹੜੇ ਆ ਉਹ ਕੀ ਵਿਚਾਰ ਰੱਖਣਾ ਚਾਹੁੰਦੇ। ਹੈਲੋ, ਹੈਲੋ, ਹਾਂਜੀ ਭਾਈ ਸਾਹਿਬ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕੌਣ ਬੋਲ ਰਹੇ? ਹਾਂਜੀ, ਮੈਂ ਮੁਲਤਾਨ ਸਾਹਿਬ ਬੋਲਦਾ, ਗੱਲਾਂ ਬਾਤ ਹੁੰਦੀਆਂ। ਹਾਂਜੀ ਭਾਈ ਸਾਹਿਬ। ਹਾਂ, ਤੇ ਜਿਹੜੇ ਸੁਝਾਅ ਲੈ ਕੇ ਆਏ ਨੇ ਉਹ ਸਿੱਧੂ ਸਾਹਿਬ ਨੂੰ ਲੈ ਰਹੇ ਨੇ ਵਿੱਚ, ਅੱਗੇ ਹੀ ਅਕਾਲੀਆਂ ਨੇ ਲਿਆ ਸੀ ਪ੍ਰਗਟ ਸਿੰਘ ਨੂੰ ਹੱਕ ਕੇ ਦੇਣਾ। ਹਾਂਜੀ ਹਾਂਜੀ, ਤੇ ਹੁਣ ਜਿਹੜਾ ਇਹਨਾਂ ਸੁਝਾਅ ਲਿਆ ਬਹੁਤ ਵਧੀਆ ਲਿਆ, ਇਹਨੂੰ ਲੈਣਾ ਚਾਹੀਦਾ ਜੀ, ਇਹਨੂੰ ਪਾਰਟੀ 'ਚ ਜੁਆਇਨ ਕਰਨਾ ਚਾਹੀਦਾ। ਪ੍ਰਗਟ ਸਿੰਘ ਪ੍ਰਗਟ ਸਿੰਘ ਹਾਕੀ ਪਲੇਅਰ ਨੂੰ ਜੁਆਇਨ ਕਰਨਾ ਚਾਹੀਦਾ, ਮਤਲਬ ਉਹ ਅਕਾਲੀਆਂ ਨੇ ਲਿਆ ਸੀ ਨਾ। ਹਾਂਜੀ ਹਾਂਜੀ, ਤੇ ਹੁਣ ਸਾਨੂੰ ਕ੍ਰਿਕਟ ਸਾਹਿਬ ਇਹਨਾਂ ਨੂੰ ਵੀ ਲੈਣਾ ਚਾਹੀਦਾ ਆਮ ਪਾਰਟੀ ਦੇ ਵਿੱਚ, ਬਹੁਤ ਵਧੀਆ ਸੁਝਾਅ ਲਿਆ ਇਹਨਾਂ। ਪਰ ਪ੍ਰਗਟ ਸਿੰਘ ਜਿਹੜੇ ਹਾਕੀ ਦੇ ਪਲੇਅਰ ਆ ਉਹ ਤੇ ਇਸ ਵੇਲੇ ਅਕਾਲੀ ਦਲ ਦੇ ਮੈਂਬਰ ਆ ਜੀ, ਪਿਛਲੇ ਪੰਜ ਸਾਲ ਚ ਉਹਨਾਂ ਅਕਾਲੀਆਂ ਨੇ ਲਿਆ ਸੀ ਨਾ। ਹਾਂਜੀ ਹਾਂਜੀ ਹਾਂਜੀ, ਤੇ ਹੁਣ ਆਮ ਪਾਰਟੀ ਮਤਲਬ ਇਹਨੂੰ ਲੈ ਰਹੇ ਨੇ, ਬਹੁਤ ਵਧੀਆ ਸੁਝਾਅ ਹੈ। ਆਮ ਆਦਮੀ ਕਿਹਨੂੰ ਲੈ ਰਹੀ ਆ? ਨਵਜੋਤ ਸਿੰਘ ਸਿੱਧੂ ਨੂੰ। ਤੁਹਾਡੀ ਗੱਲ ਸਮਝ ਨਹੀਂ ਆਈ ਭਾਈ ਸਾਹਿਬ, ਤੁਸੀਂ ਚੰਗੀ ਤਰ੍ਹਾਂ ਸਮਝਾਇਓ ਜ਼ਰਾ, ਕੀ ਕਹਿਣਾ ਚਾਹੁੰਦੇ ਜੇ? ਮੈਂ ਨਵਜੋਤ ਸਿੰਘ ਸਿੱਧੂ ਨੂੰ ਜਿਹੜੇ ਲੈ ਰਹੇ ਨੇ ਨਾ, ਬਹੁਤ ਵਧੀਆ ਸੁਝਾਅ ਹੈ ਜਿਹੜਾ ਮਤਲਬ ਇਹਨੂੰ ਲੈ ਰਹੇ ਨੇ। ਨਵਜੋਤ ਸਿੰਘ ਸਿੱਧੂ ਨੂੰ ਲੈਣਾ ਜਿਹੜਾ ਵਾ ਭਾਈ ਸਾਹਿਬ ਦਾ ਖਿਆਲ ਹੈ ਕਿ ਬਹੁਤ ਚੰਗਾ ਸੁਝਾਅ ਆ, ਜਿਵੇਂ ਪ੍ਰਗਟ ਸਿੰਘ ਨੂੰ, ਹਾਕੀ ਪਲੇਅਰ ਪ੍ਰਗਟ ਸਿੰਘ ਨੂੰ ਅਕਾਲੀ ਦਲ ਨੇ ਲਿਆ ਸੀਗਾ। ਦੇਖਦੇ ਹਾਂ ਸਾਡੇ ਅਗਲੇ ਸੱਜਣ ਜਿਹੜੇ ਆ ਉਹ ਕੀ ਕਹਿਣਾ ਚਾਹੁੰਦੇ। ਹੈਲੋ, ਸਤਿ ਸ਼੍ਰੀ ਅਕਾਲ ਸੰਸਾ, ਮੈਂ ਗੁਰਦੇਵ ਗਰੇਵਾਲ ਬੋਲ ਰਿਹਾ ਕੈਲੀਫੋਰਨੀਆ ਤੋਂ। ਹਾਂਜੀ ਗੁਰਦੇਵ ਜੀ, ਬਹੁਤ ਸਵਾਗਤ ਹੈ ਸ਼ੋਅ ਦੇ ਵਿੱਚ। ਥੈਂਕ ਯੂ ਵੈਰੀ ਮਚ ਸਰ। ਇਸ ਤਰ੍ਹਾਂ ਹੈਗਾ ਬਈ, ਜਦੋਂ ਨਾ ਪਾਰਟੀ ਦੇ ਵਿੱਚੋਂ ਲੀਡਰ ਜਿਸ ਤਰ੍ਹਾਂ ਛੋਟੇਪੁਰ ਹੈਗੇ ਨੇ ਜੀ, ਜੇ ਟੀਮ ਤਕੜੀ ਹੋਵੇ ਕੋਈ ਨਾ ਕੋਈ ਲੀਡਰ ਜ਼ਰੂਰ ਵਿੱਚੋਂ ਮਿਲ ਜਾਂਦਾ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀਆਂ ਜੀ ਜੀ। ਦੂਸਰੀ ਗੱਲ ਹੈਗੀ, ਆਪਣਾ ਆਮ ਆਦਮੀ ਪਾਰਟੀ ਤਾਂ ਰਹੀ ਨਹੀਂ ਕਿ 4-12 ਹਜ਼ਾਰ ਤੋਂ ਲੈ ਕੇ 50 ਹਜ਼ਾਰ ਰੁਪਏ ਜਾਂ ਕਿ ਇਹਨਾਂ ਨੇ ਆਪਣੀ ਸੈਲਰੀ ਆਪ ਹੀ ਵਧਾ ਲਈ ਹੈ, ਕਿਸੇ ਮਜ਼ਦੂਰ ਦੀ ਵਧੀਆ 4 ਗੁਣਾ ਉੱਥੇ ਜੀ। ਇਨਫੈਕਟ ਉਹ ਮਸਲਾ ਵੀ ਆਪਾਂ ਕਿਸੇ ਦਿਨ ਵਿਚਾਰਾਂਗੇ ਵੀ ਜਿਹੜੀ ਇਹਨਾਂ ਨੇ ਸੈਲਰੀ ਵਧਾਈ ਆ ਕੀ ਉਹ ਚੰਗਾ ਕਦਮ ਆ, ਕਿਉਂਕਿ ਉਹਨਾਂ ਦੀ ਫੀਲਿੰਗ ਆ ਕਿ ਸੈਲਰੀ ਚੰਗੀ ਹੋਵੇ ਤਾਂ ਫਿਰ ਜਿਹੜੇ MLA ਆ ਮਿਨਿਸਟਰ ਆ ਉਹ ਕਰਪਟ ਨਹੀਂ ਹੋਣਗੇ, ਇਹ ਉਹਨਾਂ ਦਾ ਖਿਆਲ ਹੈ, ਇਹਦੇ ਬਾਰੇ ਆਪਾਂ ਕਿਸੇ ਦਿਨ ਫਿਰ ਵਿਚਾਰ ਕਰਦੇ ਹਾਂ, ਫਿਰ ਗੱਲ ਕਰ ਲਾਂਗੇ। ਦੂਸਰੀ ਗੱਲ ਰਹੀ ਜਿਹੜਾ ਹੈਗੇ ਨੇ ਛੋਟੇ ਪੁਰ ਨੇ, ਨਵਜੋਤ ਸਿੰਘ ਸਿੱਧੂ ਕਿਸ ਤਰ੍ਹਾਂ ਆ ਸਕਦੇ ਨੇ? ਕੱਲ੍ਹ ਤਾਂ ਉਹ ਕਿੰਨਾ ਕੁਛ ਬੋਲਦੇ ਰਹੇ ਸੀਗੇ ਆਪਣੇ ਵਰ ਖਿਲਾਫ ਜੀ, ਮੋਦੀ ਸਾਹਿਬ ਦੇ ਗੁਣ ਗਾਉਂਦੇ ਰਹੇ ਨੇ, ਹੁਣ ਕੀ ਇਹ ਇੱਥੇ ਆ ਕੇ ਕੀ ਲੈਕਚਰ ਕਰਨਗੇ, ਉਹ ਮੋਦੀ ਸਾਹਿਬ ਨੂੰ ਬੁਰਾ ਕਹਿਣਗੇ? ਬਿਲਕੁਲ ਠੀਕ ਹੈ, ਇਹ ਇੱਕ ਮਸਲਾ ਜਿਹੜਾ ਵਾ ਬੜਾ ਗੰਭੀਰ ਮਸਲਾ ਵਾ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਆ ਇੱਕ ਵੱਖਰੀ ਵਿਚਾਰਧਾਰਾ ਦੀ ਪਾਰਟੀ ਆ। ਸੋ ਜਿਹੜਾ ਬੰਦਾ ਪਿਛਲੇ 10 ਜਾਂ 15 ਸਾਲਾਂ ਤੋਂ ਭਾਜਪਾ ਵਰਗੀ ਪਾਰਟੀ ਦੇ ਵਿੱਚ ਰਿਹਾ ਹੋਵੇ
और वह प्रचार करता है मुख्य प्रचारक वागू उन्होंने प्रोजेक्ट किया गया हो दूजी पार्टी ज्वाइन करके उस पार्टी की विचारधारा दे किवें रलूगा ये एक बड़ा वड्डा सवाल है और इस करके काफ़ी लोग उन्होंने विरोध भी कर रहे हैं। गुरदेव गरेवाल जी बहुत बहुत धन्यवाद देखते हैं साढ़े अगले सज्जन की विचार रखना चाहते हैलो मैं जी सत श्रीकाल जी मैं मनप्रीत बोलदा जी टोरंटो तो सत श्रीकाल मनप्रीत जी स्वागत है दसो की विचार ने असी आम आदमी पार्टी की गल कर रहे हाँ जी भाई जी आम आदमी पार्टी के मैं देखा कि भी पहली यही जी पार्टी है जिदे लोग आप इंट्रस्ट दिखा रहे हैं विदाउट एनी कैंपेनिंग मतलब कि जो मैं मॉरल स्टोरी गल करा देखने इदा लगता जी कि भी इस बार पंजाबी तो पूरे तैयार ने आप नू लिया बट आप थोड़ा जा स्टेप उन्हें जोर शोर नाल नहीं चक रही जी या मैं यह कारण समझदा जी पैसा क्योंकि मैं लगता कि जिम्मे आप लास्ट सिक्स मंथ चाहके परफॉर्मेंस दिखाऊगी क्योंकि सारी कैंपेनिंग आफ्टर ऑल पैसा चाहिए होंगे तो इस पार्टी को पैसा थोड़ा जा घट है तो मैं लगता लास्ट सिक्स मंथ च आके अपना जोर शोर पूरा दिखाऊगी। दूजी गल है जी पोलीटिकल बंद इस पार्टी च लैण की जिदा तुम कह जी कि भी अलग विचारधारा है तो मेरे हिसाब न एग्जिस्टिंग पॉलिटिशियंस नू लेना ही नहीं चाहिए ओके क्योंकि उहदे विच इह हुंदा जी उन्होंने कुछ ना कुछ पुराने अपने इतिहास दे विच कुछ कीता हुंदा वो जिहड़ा उहनू लुकाउंदे ही मर जांदा बंदा सारी उम्र ना जी इहनां नू इदां करना चाहिए जी जिवें मेरे मतलब कि मैं परसों कई बार सोचता हुंदा कि जिवें बाकी पार्टियां मैंबर ड्राइव करदियां कि भी ड्राइव शुरू करदियां कि मैंबरशिप लैनी है इहनां नू पंजाब दे विच जी लीडरशिप ड्राइव शुरू करनी चाहीदी है जिहदे विच लीडर चुन जे देखिए जी पंजाब दे विच बहुत वड्डे वड्डे रिटायर्ड जर्नलिस्ट आर्मी दे ऑफिसर चंगे पुलिस ऑफिसर बहुत लोग ने जिहड़े नॉन पॉलिटिशियन ने बट रिटायर्ड ब्यूरोक्रैट्स ने क्योंकि पॉलिटिक्स दे विच जो एक चीज चाहीदी है जी वो लीडरशिप चाहीदी है कि भी बंदे नूं सिर्फ लोगों नाल विचरना आउंदा होवे बहुत इंटरेस्टिंग सजेशन है मनप्रीत का यह कह रहे हैं कि जिवें पार्टियां मैंबरशिप ड्राइव कर दिया वा आम आदमी पार्टी की लोड़ है एक लीडरशिप ड्राइव की और बहुत चंगे चंगे सज्जन सूझवान सज्जन कोई रिटायर्ड फौजी रिटायर्ड ऑफिसर्स होर बहुत सज्जन हैगे आ जिन्हां दे विचों चंगा लीडर जिहड़ा वा चुनिया जा सकता और अगे लिया जा सकता इंटरेस्टिंग सजेशन है देखते हैं साढ़े अगले कॉलर जिहड़े आ उह की कहना चाहते हैं हैलो हेलो संधु साहब सत श्रीकाल मैं बोलना न्यूयॉर्क तो जी हाँ जी भाई साहब सत श्रीकाल हाँ जी मेरा सुझाव यह है भी संधु साहब अपना आम आदमी पार्टी नू अपना दायरा थोड़ा खुला रखना चाहिए वा क्योंकि एक साल पूरा पिया इन्हों को 117 सीटा से इन्हें कैंडीडेट लड़ाने मुड़के आ भी लै गया दिल्ली वागू ना हो फट फड़ के वाड़ी जान तो मुड़के उन्होंने जो जित जान तो फिर कढ़ने शुरू कर देना इन्हों जे चंगे करैक्टर वाले बंदे है दूजिया पार्टियां चो भी आना चाहते हैं तो इन्हों लेने चाहिए आ हूँ सोचा जाए छोटेपुर भी अकाली दल से गया भगवंत मान भी पीपी चो गया इदा इन्हों चाहिए जिदा खहरा साहब आनू लै लैन चंगे बुलाए आ चंगे किरदार के बंदे आ मनप्रीत भी चंगे किरदार के बंदे आ होर इदा के है जिन्हों की चंगी छवि हैगी लैके अपना सोच थोड़ी जी ओपन रख आगे आनी जोड़ा भी ठीक है मैं मानता नवे जंग मुंडियां आना चाहिए वा पर चंगे किरदार के बंदे जोड़े दूजिया पार्टियों जो आना चाहते हैं जो तो सते हुए है जो तुम आप ही वेखो किरदार चंगा है तो उन्होंने क्यों नहीं ये अपने लाना चाहते मेरे भाई साहब एक ही प्रॉब्लम है जदों तुसीं किसे पार्टी च रहिंदे जे देखो हुण सुच्चा सिंह छोटेपुर ते ऑलमोस्ट जदों दी ये पार्टी बनी उदों तो ही इस पार्टी नाल जुड़े आ दूसरे जिहड़े लीडर आ उह जदों किसे पार्टी च रहिंदे आ उस पार्टी दी विचारधारा नाल जुड़ जांदे आ उस पार्टी दी फंक्शनिंग दी आदत उहनां नूं पै जांदी आ उह तौर तरीका अपना लैंदे आ उह फिर इस विचारधारा च फिट होणगे कि नहीं होणगे मैनूं याद आ जदों मनप्रीत बादल ने अपनी पीपल्स पार्टी बनाई सीगी उदों बहुत सारे लीडर उहनां ने दूजियां पार्टियां तों लए सी और वह हौली हौली सारे वापस चले गए सो जो ये लीडर बाहरों इंपोर्ट करीदे आ वो लीडर जिहड़े आ वो अपने दिलों उस विचारधारा नाल सहमत नहीं होंदे एक दिक्कत जरूर आउंदी आ सो इस करके मेरे ख्याल बेहतर यह होगा कि एक नवी पार्टी आ नवी लीडरशिप उपर चुके क्योंकि जिहड़े पुराने लीडर आ उन्हां नूं लोकी परख भी चुके आ और जिहड़ा प्राइमरी रीज़न आम आदमी पार्टी नूं चंगा हुंगारा मिल रहा वो इहो ही आ कि एक नवी विचारधारा लैके आई जे दूजे पार्टियां दे लीडर भी ये चल जाएंगे तो मेरे ख्याल नवी विचारधारा जी उन्होंने कितना कितने टा लगेगी ये मेरा ख्याल है खैर देखते हैं
बाकी जिहड़े विचार की देना चाहुंदे आ बाकी जिहड़े दर्शक इस वेले साडे नाल जुड़े आ एक होर कॉल लैके फिर असीं ब्रेक लवांगे। हैलो हैलो हाँ जी सत श्री अकाल जी। सत श्री अकाल भाई साहब तुसीं ऑन एयर जे दसो की विचार रखना चाहुंदे जी। हाँ जी संधु साहब मेरी बेनती है तुसीं अपना नाम नहीं दस्सिया जी। सारे पुराने अपना नाम नहीं दस्सिया छटे भुक्के लीडर विच मोड़ मोड़ के लई आउंदे आम आदमी पार्टी दे जी। हाँ जी कंबोज आ गया विच ਉਹੀ ਇੱਥੇ ਬਹਿ ਕੇ ਟੈਲੀਵਿਜ਼ਨ ਤੇ ਇੰਟਰਵਿਊ ਦਿੰਦੇ ਆ ਜੀ। ਕੱਲ ਉਹ ਕਾਂਗਰਸ ਨੂੰ ਚੰਗਾ ਸਲਾਹੀ ਜਾਂਦੇ ਸੀ ਅੱਜ ਆਮ ਆਦਮੀ ਪਾਰਟੀ ਤੇ ਕੱਲ ਉਹ ਆਪਣਾ ਕੀ ਇਹਨਾਂ ਨੂੰ ਕਹਿੰਦੇ ਸੀ ਮਾੜਾ ਅੱਜ ਆਮ ਆਦਮੀ ਪਾਰਟੀ। ਮੇਰੀ ਤਾਂ ਇੱਕੋ ਸੰਧੂ ਸਾਹਿਬ ਬੇਨਤੀ ਹੈ ਵੀ ਜੇ ਆਮ ਆਦਮੀ ਪਾਰਟੀ ਨੇ ਕਾਮਯਾਬ ਹੋਣਾ ਤਾਂ ਭਾਵਾਂ ਜਵਾਕ 5 ਸਾਲਾਂ ਤੱਕ ਲਿਆਰ ਦੇਣ ਪਰ ਪੁਰਾਣਾ ਬੰਦਾ ਕੋਈ ਨਾ ਵਿੱਚ ਲਿਆਉਣ। ਸਿੱਧੀ ਗੱਲ ਹੈ ਇਹ ਤਾਂ ਛੱਡੇ ਫੂਕੇ ਹੈਗੇ ਆ ਉੱਧਰੋਂ ਇਹਨਾਂ ਤਾਂ ਉੱਧਰੋਂ ਗੱਫੇ ਇਹੋ ਹੀ ਲੀਡਰ ਆ ਪੰਜਾਬ 'ਚ ਜੰਮੇ ਹੈ ਹੋਰ ਨਹੀਂ ਕੋਈ ਕਰ ਸਕਦਾ। ਹੋਰ ਬਹੁਤ ਨੌਜਵਾਨ ਹੈ ਬਜ਼ੁਰਗ ਬੜੇ ਸਿਆਣੇ ਸੂਝਵਾਨ ਬੰਦੇ ਆ ਮੇਰੀ ਤਾਂ ਆਹੀ ਬੇਨਤੀ ਹੈ ਸੰਧੂ ਸਾਹਿਬ। ਤੁਸੀਂ ਆਪਣੀ ਇੰਟਰੋਡਕਸ਼ਨ ਹੀ ਦਿੱਤੀ ਭਾਈ ਸਾਹਿਬ। ਮੈਂ ਜਗਸੀਰ ਸਿੰਘ ਬਰਾੜ ਫਰਿੰਜਨੋ ਤੋਂ ਬੋਲਦਾ ਜੀ। ਬਹੁਤ ਬਹੁਤ ਧੰਨਵਾਦ ਜਗਸੀਰ ਜੀ ਮੇਰੇ ਖਿਆਲ ਪਹਿਲੀ ਵਾਰੀ ਕਾਲ ਕੀਤੀ ਤੁਸੀਂ। ਨਹੀਂ ਅੱਗੇ ਵੀ ਇੱਕ ਦਿਨ ਕੀਤੀ ਸੀ ਜੀ। ਓਕੇ ਓਕੇ ਬਹੁਤ ਮਿਹਰਬਾਨੀ ਜਗਸੀਰ ਸਿੰਘ ਜੀ। ਉਹਨਾਂ ਦਾ ਜਗਸੀਰ ਸਿੰਘ ਦਾ ਖਿਆਲ ਆ ਕਿ ਜਿਹੜੀ ਨਵੀਂ ਲੀਡਰਸ਼ਿਪ ਆ ਉਹਨੂੰ ਅੱਗੇ ਆਪਾਂ ਨੂੰ ਲੈ ਕੇ ਆਉਣ ਦੀ ਲੋੜ ਆ। ਜਿਹੜੇ ਬੰਦੇ ਪਰਖੇ ਆ ਜਿਹਨਾਂ ਤੋਂ ਲੋਕ ਤੰਗ ਆ ਉਹਨਾਂ ਨੂੰ ਪਾਰਟੀ ਦੇ ਵਿੱਚ ਨਾਰ ਲੈ ਜਾਏ। ਇੱਥੇ ਹੁਣ ਸਮਾਂ ਹੋ ਗਿਆ ਇੱਕ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਅਸੀਂ ਆਮ ਆਦਮੀ ਪਾਰਟੀ ਦਾ ਪੰਜਾਬ ਦਾ ਫੇਸ ਪੰਜਾਬ ਦੀ ਲੀਡਰਸ਼ਿਪ ਕ੍ਰਾਈਸਿਸ ਬਾਰੇ ਜਿਹੜੇ ਵਿਚਾਰ ਚਰਚਾ ਇਸੇ ਤਰ੍ਹਾਂ ਹੀ ਜਾਰੀ ਰੱਖਾਂਗੇ ਛੋਟੀ ਜੀ ਬ੍ਰੇਕ ਤੋਂ ਬਾਅਦ। ਵੈਲਕਮ ਬੈਕ। ਤੁਸੀਂ ਸੁਣ ਰਹੇ ਜੇ ਸ਼ੋਅ ਹੈਲੋ ਗਲੋਬਲ ਪੰਜਾਬ ਅਤੇ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਪਾਰਟੀ ਦੀ। ਇੱਕ ਫੀਲਿੰਗ ਆ ਕਿ ਆਮ ਆਦਮੀ ਪਾਰਟੀ ਨੂੰ ਲੋਕਾਂ ਦਾ ਹੁੰਗਾਰਾ ਬੜਾ ਚੰਗਾ ਮਿਲ ਰਿਹਾ ਪਰ ਇੱਕ ਲੀਡਰਸ਼ਿਪ ਕ੍ਰਾਈਸਿਸ ਆ ਉਹਨਾਂ ਕੋਲ ਮੁੱਖ ਚਿਹਰਾ ਜਿਹਨੂੰ ਉਹ ਪ੍ਰੋਜੈਕਟ ਕਰ ਸਕਣ ਬਤੌਰ ਚੀਫ ਮਿਨਿਸਟਰ ਕੈਂਡੀਡੇਟ ਉਹ ਉਹਨਾਂ ਕੋਲ ਇਸ ਵੇਲੇ ਨਜ਼ਰ ਨਹੀਂ ਆ ਰਿਹਾ। ਇਹਦੇ ਬਾਰੇ ਅਸੀਂ ਅੱਜ ਵਿਚਾਰ ਚਰਚਾ ਕਰ ਰਹੇ ਹਾਂ। ਕਾਫੀ ਵੱਖਰੇ ਵੱਖਰੇ ਵਿਚਾਰ ਆਏ ਆ ਦੇਖਦੇ ਹਾਂ ਜਿਹੜੇ ਕਾਲਰ ਸਾਡੇ ਨਾਲ ਹੁਣ ਜੁੜੇ ਆ ਉਹਨਾਂ ਦੇ ਕੀ ਇਸ ਮਸਲੇ 'ਤੇ ਕੀ ਵਿਊ ਪੁਆਇੰਟ ਹੈ। ਹੈਲੋ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ ਸਾਹਿਬ। ਮੈਂ ਬਲਵਿੰਦਰ ਸਿੰਘ ਜਾਲ ਗਿੱਦੜਪਿੰਡੀ ਡਿਸਟ੍ਰਿਕਟ ਜਲੰਧਰ ਤੋਂ ਬੋਲ ਰਿਹਾ ਜੀ। ਬਲਵਿੰਦਰ ਸਿੰਘ ਜੀ ਹੁਣ ਕਿੱਥੇ ਰਹਿੰਦੇ ਤੁਸੀਂ? ਮੈਂ ਅਮਰੀਕਾ ਵਿਜ਼ਿਟ 'ਤੇ ਆਇਆ ਹੋਇਆ ਜੀ। ਵਿਜ਼ਿਟ 'ਤੇ ਆਏ ਜੀ? ਹਾਂਜੀ ਹਾਂਜੀ। ਓਕੇ ਕਿਹੋ ਜਿਹਾ ਲੱਗ ਰਿਹਾ ਵਾ? ਕਿਹੜੇ ਏਰੀਆ 'ਚ ਦੇ ਤੁਸੀਂ ਅਮਰੀਕਾ ਦੇ? ਅਮਰੀਕਾ ਦੇ ਮਿਸੀਸਿਪੀ ਸਟੇਟ ਜੀ। ਕਿਹੜੀ ਸਟੇਟ ਜੀ? ਮਿਸੀਸਿਪੀ ਸਟੇਟ ਜੀ। ਓਕੇ ਓਕੇ। ਭਾਈ ਸਾਹਿਬ ਕੀ ਵਿਚਾਰ ਨੇ ਤੁਹਾਡੇ? ਜਿਹੜਾ ਮਸਲਾ ਆਪਾਂ ਡਿਸਕਸ ਕਰ ਰਹੇ ਹਾਂ ਵੀ ਆਮ ਆਦਮੀ ਪਾਰਟੀ ਦਾ ਕੌਣ ਲੀਡਰ ਬਤੌਰ ਮੁੱਖ ਚੀਫ ਮਿਨਿਸਟਰ ਕੈਂਡੀਡੇਟ ਹੋ ਸਕਦਾ? ਮੈਂ ਇਹਦੇ ਬਾਰੇ 3 ਨੁਕਤੇ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦਾ ਜੀ। ਦੱਸੋ ਦੱਸੋ। ਨੰਬਰ 1 ਕਿ ਆਮ ਆਦਮੀ ਪਾਰਟੀ ਇੱਕ ਨਵੀਂ ਪਾਰਟੀ ਆ, ਇਹਦੀ ਇਹਦੀ ਗੱਡੀ ਦਾ ਇੰਜਨ ਨਵਾਂ, ਬਾਡੀ ਨਵੀਂ, ਰੰਗ ਵੀ ਸੋਹਣਾ, ਪਰ ਇਹਨੂੰ ਟਾਇਰ ਕਦੀ ਗੁੱਲੀ ਵਾਲੇ ਨਹੀਂ ਪਾਉਣੇ ਚਾਹੀਦੇ। ਓਕੇ। ਮੀਨਸ ਕਿ ਹੰਡੇ ਹੰਡਾਏ ਕਈ ਮੌਕਾ ਪ੍ਰਾਪਤ ਜਿਹੜੇ ਆਉਣਾ ਚਾਹੁੰਦੇ ਪਾਰਟੀ ਦੇ ਵਿੱਚ। ਰਾਈਟ। ਦੋਨੇ ਜਿਹੜੀਆਂ ਪਰੰਪਰਾਗਤ ਪਾਰਟੀਆਂ ਆਪਾਂ ਇਹ ਮੰਨਦੇ ਹਾਂ ਕਿ ਭ੍ਰਿਸ਼ਟਾਚਾਰ ਨਾਲ ਗਲਤਾਨ ਹੋਈਆਂ ਜੀ, ਉਹਦੇ 'ਚੋਂ ਜੇ ਕੋਈ ਕਿਸੇ ਨੇ ਸੇਵਾ ਭਾਵਨਾ ਨਾਲ ਕੰਮ ਕੀਤਾ ਲੋਕਾਂ 'ਚ, ਰਾਜਨੀਤਿਕ ਬੰਦੇ ਨੇ ਬਗੈਰ ਕਾਰਨ ਤੋਂ ਚਿੱਕੜ ਨਹੀਂ ਉਛਾਲਿਆ, ਉਹਨੂੰ ਤੁਸੀਂ ਆਪਾਂ ਲੈ ਸਕਦੇ। ਚਿੱਕੜ 'ਚ ਉਹਨੇ ਕਮਲ ਦੇ ਫੁੱਲ ਵਾਂਗੂ ਨਰਲੇਪ ਰਿਹਾ ਨੇ ਆਪਣੀ ਸੇਵਾ ਭਾਵਨਾ, ਇਹਨੂੰ ਰਾਜਨੀਤੀ ਨੂੰ ਇੱਕ ਪੈਸਾ ਬਣਾਉਣ ਦੀ ਇੰਡਸਟਰੀ ਨਹੀਂ ਬਣਾਇਆ ਜੀ। ਇੱਦਾਂ ਦੇ ਬੰਦੇ ਨੂੰ ਆਪਾਂ ਵੈਲਕਮ ਕਹਿ ਸਕਦੇ ਹਾਂ ਇਸ ਪਾਰਟੀ 'ਚ? ਨਹੀਂ ਤਾਂ ਪੰਜਾਬ ਦੇ ਵਿੱਚ ਨੌਜਵਾਨਾਂ 'ਚ ਕਾਬਲੀਅਤ ਦੀ ਕੋਈ ਕਮੀ ਨਹੀਂ, ਇਹਨਾਂ ਨੂੰ ਵੱਧ ਪੜ੍ਹੇ ਲਿਖੇ ਵੱਧ ਕਾਬਲੀਅਤ ਵਾਲੇ ਲੋਕ ਬੈਠੇ ਆ, ਔਰ ਆਮ ਆਦਮੀ ਪਾਰਟੀ ਦਾ ਨਿਸ਼ਾਨਾ ਹੀ ਇਹ ਆ ਕਿ ਅਸੀਂ ਆਮ ਘਰਾਂ 'ਚੋਂ ਲੀਡਰ ਪੈਦਾ ਕਰਨੇ ਆ। ਆਪਾਂ ਸੋਚ ਨੂੰ ਉੱਥੇ ਨਾ ਰੱਖੀਏ ਕਿ ਪਰੰਪਰਾ ਉਹ ਲੀਡਰ ਜੀ ਨਵਜੋਤ ਸਿੱਧੂ ਬਹੁਤ ਬੋਲਦਾ ਉਹਨੂੰ ਲੈ ਲਈਏ, ਜਾਂ ਖਹਿਰਾ ਚੰਗਾ ਬੋਲਦਾ ਜਿਹੜਾ ਠੀਕ ਆ, ਜਿਹੜੇ ਕੋਈ ਮਾਪਦੰਡ ਪੂਰੇ ਕਰਦੇ ਇਹਨਾਂ ਦੇ ਉਹਨਾਂ ਨੂੰ ਲੈਣਾ ਚਾਹੀਦਾ। ਹੁਣ ਕੇਜਰੀਵਾਲ ਜੀ ਦੇ ਖਿਲਾਫ਼ ਬਹੁਤ ਬੋਲੇ ਸਿੱਧੂ ਸਾਹਿਬ ਦਿੱਲੀ 'ਚ ਜੀ, ਤੇ ਹੁਣ ਆ ਕੇ ਉਹੀ ਇੱਥੇ ਕੇਜਰੀਵਾਲ ਦੀ ਤਾਰੀਫ਼ ਕਰਨ, ਸਭ ਪਤਾ ਕਿ ਇਸ ਮੌਕਾ ਪ੍ਰਾਪਤ ਆ ਕੰਮ। ਬਹੁਤ ਧੰਨਵਾਦ ਬਲਵਿੰਦਰ ਸਿੰਘ ਜੀ, ਬੜੇ ਵਧੀਆ ਵਿਚਾਰ ਦਿੱਤੇ ਹੋ ਤੁਸੀਂ ਵੀ ਜਿਹੜੇ ਤੇ ਮੌਕਾ ਪ੍ਰਸਤ ਆ ਉਹਨਾਂ ਨੂੰ ਬਿਲਕੁਲ ਨਹੀਂ ਲੈਣਾ ਚਾਹੀਦਾ, ਮਾਪਦੰਡ ਜੇ ਕੋਈ ਪੂਰਾ ਕਰਦਾ ਉਹ ਤੁਹਾਨੂੰ ਲੈਣਾ ਚਾਹੀਦਾ। ਇੱਕ ਨਵੀਂ ਪਾਰਟੀ ਆ ਉਹਨੂੰ ਨਵੇਂ ਲੋਕ ਹੀ ਲੈਣੇ ਚਾਹੀਦੇ ਆ, ਇੱਕ ਨਵੀਂ ਪਾਰਟੀ ਨਵੀਂ ਗੱਡੀ ਨਵੀਂ ਬਾਡੀ ਨੂੰ ਪੁਰਾਣੇ ਟਾਇਰ ਨਹੀਂ ਲਾਉਣੇ ਚਾਹੀਦੇ। ਬਹੁਤ ਵਧੀਆ ਉਦਾਹਰਨ ਬਲਵਿੰਦਰ ਸਿੰਘ ਨੇ ਦਿੱਤਾ, ਧੰਨਵਾਦ ਬਲਵਿੰਦਰ ਸਿੰਘ ਜੀ। ਅਸੀਂ ਆਸ ਕਰਦੇ ਹਾਂ ਵੀ ਤੁਸੀਂ ਆਪਣਾ ਅਮਰੀਕਾ ਦਾ ਟੂਰ ਜਿਹੜਾ ਵਾ ਪੂਰਾ ਇੰਜੋਏ ਕਰੋਗੇ। ਦੇਖਦੇ ਹਾਂ ਸਾਡੇ ਅਗਲੇ ਸੱਜਣ ਕੀ ਵਿਚਾਰ ਰੱਖਣੇ ਚਾਹੁੰਦੇ। ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ, ਹਰਪ੍ਰੀਤ ਸਿੰਘ ਬੋਲ ਰਿਹਾ ਜੀ। ਹਾਂਜੀ ਹਰਪ੍ਰੀਤ ਜੀ ਸਤਿ ਸ਼੍ਰੀ ਅਕਾਲ। ਹਾਂਜੀ
हाँ जी, मैं कहूंगा कि भगवंत मान नूं करंट सिचुएशन च लीडर होना चाहिए वा आम आदमी पार्टी वालों क्योंकि उन्हों का मैसेज क्लिक करता है। तो मेन चीज होंगी स्पेशली इंडियन पॉलिटिक्स दे विच या मेरे ख्याल तो होर भी कंट्रीज दे विच मेन होंदा वा कि तुहाडा मैसेज जिहड़ी जनता दे नाल क्लिक होना चाहीदा ते एटलीस्ट जनता अट्रैक्ट होनी चाहीदी आ कि ਕਿ ਮਤਲਬ ਤੁਹਾਡੀ ਚੀਜ਼ਾਂ ਸੁਣ ਸਕੇ ਤੇ ਉਹਨਾਂ ਨੂੰ ਰਿਲੇਟ ਕਰ ਸਕੇ ਤੇ ਜਿਹੜੀ ਬੇਸਿਕ ਚੀਜ਼ ਆ ਗਈ ਠੀਕ ਆ ਕਿ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਓਨੈਸਟ ਪਰ ਉਹ ਇਨਫ ਨਹੀਂ ਹੁੰਦਾ ਹੈਗਾ ਕਿ ਤੁਸੀਂ ਮੇਰੇ ਖਿਆਲ ਤੋਂ ਸਾਰੇ PhD ਕੈਂਡੀਡੇਟ ਖੜੇ ਕਰ ਦੋਗੇ ਸੱਚੇ ਸੁੱਚੇ ਉਹ ਤੁਹਾਨੂੰ ਮੈਂ ਵੀ ਇੱਕ ਵੀ ਨਾ ਸ਼ੀਟ ਦੇ ਸਕਣ ਤੇ ਮੇਨ ਚੀਜ਼ ਹੈਗੀ ਆ ਕਿ ਤੁਹਾਡਾ ਮੈਸੇਜ ਲੋਕਾਂ ਤੱਕ ਪਹੁੰਚਣਾ ਚਾਹੀਦਾ ਤੇ ਲੋਕ ਉਹ ਮੈਸੇਜ ਤੇ ਰਿਲਾਈ ਵੀ ਕਰਨੇ ਚਾਹੀਦੇ ਹੈਗੇ ਆ ਕਿਉਂਕਿ ਵੋਟਸ ਮੇਨ ਹੈਗੀਆਂ ਵਾ ਬਾਕੀ ਜਿਹੜੀ ਔਨ ਦੀ ਪੇਪਰ ਇਮੇਜ ਹੈਗੀ ਆ ਮੇ ਬੀ ਉਹ ਇੰਨੀ ਵਰਕ ਨਾ ਕਰ ਸਕੇ ਇੰਡੀਆ ਦੀ ਕਰੰਟ ਪੋਲੀਟਿਕਸ 'ਚ ਤੇ ਮੇਰੇ ਖਿਆਲ ਤੋਂ ਭਗਵੰਤ ਮਾਨ ਬੈਸਟ ਕੈਂਡੀਡੇਟ ਆ ਬੇਸਡ ਔਨ ਜਿੰਨੇ ਵੀ ਤੁਸੀਂ ਕੈਂਡੀਡੇਟ ਬਿਲਕੁਲ ਠੀਕ ਆ ਮੈਸੇਜ ਬਹੁਤ ਵਧੀਆ ਦਿੰਦੇ ਆ ਪਰ ਇੱਕੋ ਹੀ ਪ੍ਰੋਬਲਮ ਹੈ ਵੀ ਜਿਹੜੇ ਦੋ ਤਿੰਨ ਪਿੱਛੇ ਜੇ ਵਿਵਾਦ ਹੋ ਗਿਆ ਉਹਦੇ ਕਰਕੇ ਥੋੜ੍ਹਾ ਜਿਹਾ ਮਸਲਾ ਜਿਹੜਾ ਵਾ ਸ਼ੰਕਾਵਾਂ ਜਿਤਾਈ ਜਾ ਮੇਰੇ ਖਿਆਲ ਤੋਂ ਜੇ ਤੁਸੀਂ ਕੰਪੇਅਰ ਕਰੋ ਹੁਣ ਪੋਲੀਟਿਕਸ ਦੇ ਵਿੱਚ ਮੇਰੇ ਖਿਆਲ ਤੋਂ ਉੱਥੇ ਕਿੰਨੇ ਬੰਦੇ ਮਾਰਤੇ ਹੈਗੇ ਆ ਉਹਨਾਂ ਦਾ ਕੁਛ ਨਹੀਂ ਬਣਿਆ ਤੇ ਮੇਨ ਤੁਸੀਂ ਸੋਚ ਸਕਦੇ ਹੋ ਫਿਰ ਤੁਸੀਂ ਸੈਕੰਡ ਮੇਨ ਵੇਖ ਸਕਦੇ ਹੋ ਕਿ ਜਿਹੜੇ ਹੈਗੇ ਆ ਕੈਪਟਨ ਉਹ ਆਪਣੀ ਗਰਲਫ੍ਰੈਂਡ ਨੂੰ ਲਈ ਫਿਰਦੇ ਜਾਂ ਜੋ ਵੀ ਹੈਗੇ ਆ ਮਤਲਬ ਇਸ਼ੂਜ਼ ਬਣਾਉਣ ਨੂੰ ਤੁਸੀਂ ਮੇਰੇ ਖਿਆਲ ਤੋਂ ਇਹਨਾਂ ਦਾ ਇਸ਼ੂ ਤਾਂ ਨੈਗਲੀਜੇਬਲ ਵੀ ਨਹੀਂ ਹੈਗਾ ਜੇ ਆਪਾਂ ਉਹਨੂੰ ਮੰਨ ਵੀ ਲਈਏ ਕਿ ਚਲੋ ਉਹਨਾਂ ਨੇ ਸ਼ਰਾਬ ਪੀਤੀ ਵੀ ਹੈਗੀ ਸੀ ਬਟ ਕਰੰਟਲੀ ਇਟ ਡਿਸਪਿਊਟਡ ਪਰ ਚਲੋ ਇੱਕ ਮਿੰਟ ਲਈ ਮੰਨ ਵੀ ਲਈਏ ਪਰ ਉਹਨਾਂ ਦਾ ਇਸ਼ੂ ਕੋਈ ਨੈਗਲੀਜੀਬਲ ਹੈਗਾ ਮੇਰੇ ਖਿਆਲ ਤੋਂ ਕੰਪੇਅਰ ਟੂ ਜਿਹੜੀ ਐਕਟੀਵਿਟੀਆਂ ਬਾਕੀ ਜਿਹੜੇ ਲੀਡਰ ਸੀ ਦੇ ਰਹੀਆਂ ਮੇਰੇ ਖਿਆਲ ਤੋਂ ਇਹ ਸ਼ਾਇਦ ਹੋ ਸਕਦੇ ਆ ਬੈਸਟ ਕਰੰਟ ਸਿਚੁਏਸ਼ਨ। ਸੋ ਹਰਪ੍ਰੀਤ ਸਿੰਘ ਦਾ ਖਿਆਲ ਹੈ ਭਗਵੰਤ ਮਾਨ ਇਸ ਵੇਲੇ ਬੈਸਟ ਕੈਂਡੀਡੇਟ ਆ ਆਮ ਆਦਮੀ ਪਾਰਟੀ ਦੇ ਜਿਹਨਾਂ ਨੂੰ ਪ੍ਰੋਜੈਕਟ ਕੀਤਾ ਜਾ ਸਕਦਾ ਵਾ। ਤੁਸੀਂ ਇਹਨਾਂ ਨਾਲ ਸਹਿਮਤ ਜੇ ਕਿ ਨਹੀਂ ਦੇਖਦੇ ਹਾਂ ਅਗਲੇ ਦਰਸ਼ਕ ਜਿਹੜੇ ਆ ਉਹ ਆਪਣਾ ਉਹਨਾਂ ਦਾ ਕੀ ਨਜ਼ਰੀਆ ਵਾ ਉਹਨਾਂ ਦਾ ਕੀ ਦ੍ਰਿਸ਼ਟੀਕੋਣ ਹੈ। ਹੈਲੋ ਡਰਾਮੇ ਕਰ ਸਕਦੇ ਨੇ ਜੇ ਤੁਸੀਂ ਕਹੋ ਇੱਕ ਸ਼ਾਇਰੋ ਸ਼ਾਇਰੀ ਕਰਕੇ ਬੋਲਣ ਵਾਲੇ ਨੂੰ ਅਸੀਂ ਲੀਡਰ ਕਹਿ ਸਕਦੇ ਹਾਂ ਇਹ ਇੰਪੋਸੀਬਲ ਹੈ ਜੀ। ਉਹਨਾਂ ਨੂੰ ਇੱਕ ਮੈਂਬਰ ਵੀ ਨਹੀਂ ਲੈਣਾ ਚਾਹੀਦਾ ਕਿਉਂਕਿ ਉਹ ਪੂਰੇ ਭਾਜਪਾ ਦੇ ਨਾਲ ਚੱਲ ਰਹੇ ਨੇ ਉਹਨਾਂ ਦੀ ਬੋਲੀ ਬੋਲਦੇ ਨੇ ਇੱਕ ਟਰਬਨ ਕਰਕੇ ਦਾੜੀ ਰੱਖ ਕੇ ਕਹੋਗੇ ਫੇਸ ਦਿਖਾਵਾਂਗੇ ਘਰ ਤਾਂ ਉਹਨਾਂ ਦੇ 10 ਪੰਡਿਤ ਬੈਠੇ ਹੁੰਦੇ ਨੇ ਜੀ ਰੋਜ਼ ਉਹਨਾਂ ਦੇ ਸੋ ਉਹ ਸਾਡੀ ਪੰਜਾਬ ਦੀ ਗੱਲ ਨਹੀਂ ਕਰ ਸਕਦੇ। ਜਿਹੜੀ ਮੇਨ ਗੱਲ ਹੈ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤਾਂ ਇਹ ਇੱਕ ਮੀਡੀਆ ਦੇ ਵਿੱਚ ਸੀ ਟੀਵੀ ਦੇ ਵਿੱਚ ਸੀ ਤਾਂ ਸਿੱਧੂ ਸਾਹਿਬ ਨੇ ਇੱਕ ਦਿਨ ਵੀ ਇਸ ਦੇ ਉੱਤੇ ਗੱਲ ਨਹੀਂ ਕੀਤੀ ਆਪਣੀ ਜੀ ਜੀ ਭਗਵੰਤ ਮਾਨ ਉਹ ਇੱਕ ਚੰਗੇ ਲੀਡਰ ਨੇ ਜੀ ਜਦੋਂ ਪੋਲੀਟਿਕਸ ਨਹੀਂ ਸੀ ਆਏ ਤਾਂ ਉਦੋਂ ਵੀ ਉਹ ਪੰਜਾਬ ਦੇ ਦਰਦ ਦੀ ਗੱਲ ਕਰਦੇ ਸੀ ਆਪਣੇ ਕੈਸੇਟ ਦੇ ਵਿੱਚ ਭਰਦੇ ਸੀ ਸਾਰਾ ਕੁਛ ਸੀ ਉਹਨਾਂ ਦਾ ਸੋ ਉਹ ਮਹਿਸੂਸ ਕਰਦੇ ਨੇ। ਜੇ ਤੁਸੀਂ ਕਹੋ ਉਹਨਾਂ ਦੇ ਐਲੀਗੇਸ਼ਨ ਲੱਗੇ ਐਲੀਗੇਸ਼ਨ ਤਾਂ ਕਿਹੜਾ ਸਾਫ਼ ਸੁਥਰਾ ਲੀਡਰ ਹੈ ਜੀ ਆਪਣਾ ਸਾਰੀਆਂ ਪਾਰਟੀਜ਼ ਦੇ ਵਿੱਚ ਜਿਹਨਾਂ ਦੇ ਉੱਤੇ ਨਹੀਂ ਐਲੀਗੇਸ਼ਨ ਜਿਹਨਾਂ ਦੇ ਪ੍ਰੂਫ ਹੈ ਲੋਕਾਂ ਦੇ ਕੋਲੇ ਤੇ ਇੱਕ ਭਗਵੰਤ ਮਾਨ ਨੂੰ ਤੁਸੀਂ ਕਹੋ ਡ੍ਰਿੰਕ ਕਰਕੇ ਉਹ ਚਲੇ ਗਏ ਉਹ ਦੂਜੀ ਪਾਰਟੀ ਅਪੋਜੀਸ਼ਨ ਤਾਂ ਉਹਨਾਂ ਦੀ ਬੇਇੱਜ਼ਤੀ ਕਰਨਗੇ ਜੀ ਪਰ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਇਹਨਾਂ ਦੇ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਹੀ ਰੱਖਣਾ ਚਾਹੀਦਾ ਉਹਨਾਂ ਦੀ ਜਿਹੜੀ ਮਿਹਨਤ ਹੈ ਉਹਨਾਂ ਨੂੰ ਹੋਰ ਮਿਹਨਤ ਕਰਨੀ ਚਾਹੀਦੀ ਹੈ ਕਿਉਂਕਿ ਆਮ ਆਦਮੀ ਪਾਰਟੀ ਨਾਲ ਗਰਾਊਂਡ ਲੈਵਲ ਤੋਂ ਲੋਕ ਜੁੜੇ ਨੇ ਜੀ। ਮਿਹਰਬਾਨੀ ਮਿਹਰਬਾਨੀ ਪਰਮਜੀਤ ਜੀ ਬੜਾ ਬੜਾ ਸਪਸ਼ਟ ਵਿਚਾਰ ਹੈ ਤੁਹਾਡਾ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਨਵਜੋਤ ਸਿੱਧੂ ਨੂੰ ਲੋਕਾਂ 'ਚ ਨਵਜੋਤ ਸਿੱਧੂ ਦੀ ਲੋਕਾਂ ਦੇ ਵਿੱਚ ਕਾਫੀ ਲੋਕਪ੍ਰਿਯਤਾ ਵਾ। ਉਹ ਰੈਲੀਆਂ 'ਚ ਬੜੇ ਵੱਡੇ ਕਰਾਊਡ ਪੁਲਰ ਨੇ ਚੁਟਕਲਿਆਂ ਨਾਲ ਵਨ ਲਾਈਨਰਸ ਨਾਲ ਸਿੱਧੂਇਜ਼ਮ ਦੇ ਨਾਲ ਬਹੁਤ ਲੋਕਾਂ ਦਾ ਮਨੋਰੰਜਨ ਕਰਦੇ ਆ। ਉਹਨਾਂ ਦੀ ਪਰਸਨੈਲਿਟੀ ਵੀ ਬਹੁਤ ਚੰਗੀ ਆ। ਜੇ ਆਪ ਨੂੰ ਇੱਕ ਸਿੱਖ ਲੀਡਰ ਚਿਹਰਾ ਚਾਹੀਦਾ ਵਾ ਤਾਂ ਉਹ ਵੀ ਉਹ ਭੂਮਿਕਾ ਦੇ ਵਿੱਚ ਫਿੱਟ ਹੁੰਦੇ ਆ। ਪਰ ਜਿਵੇਂ ਵੇਰੀਅਸ ਸਕਾਲਰਸ ਨੇ ਕਿਹਾ, ਹੁਣੇ ਪਰਮਜੀਤ ਕੌਰ ਨੇ ਵੀ ਕਿਹਾ ਕਿ ਨਵਜੋਤ ਸਿੱਧੂ ਦੇ ਆਪ ਦੇ ਚਿਹਰੇ ਉੱਪਰ ਸ਼ੰਕਾਵਾਂ ਇਸ ਕਰਕੇ ਜਤਾਈਆਂ ਜਾ ਰਹੀਆਂ ਵਾਂ ਕਿ ਜਿਹੜਾ ਲੀਡਰ ਭਾਜਪਾ ਦੀ ਇੰਨੇ ਸਾਲ ਭਾਜਪਾ 'ਚ ਰਿਹਾ ਹੋਵੇ ਅਤੇ ਜਿਹੜਾ ਭਾਜਪਾ ਦੀ ਵਿਚਾਰਧਾਰਾ ਬਾਰੇ ਗੱਲ ਕਰਦਾ ਰਿਹਾ ਹੋਵੇ, ਉਹ ਆਪ ਦੀ ਵਿਚਾਰਧਾਰਾ ਜੋ ਧਰਮ ਨਿਰਪੱਖ ਹੈ ਉਹਦੀ ਨੁਮਾਇੰਦਗੀ ਕਿਵੇਂ ਕਰ ਸਕਦਾ? ਕੀ ਉਹ ਲੀਡਰ ਜਿਹੜਾ ਨਰਿੰਦਰ ਮੋਦੀ ਹੁਣਾਂ ਦੇ ਗੁਣ ਗਾਉਂਦਾ ਰਿਹਾ ਹੋਵੇ, ਉਹ ਹੁਣ ਉਹਨਾਂ ਦੇ ਮੂੰਹੋਂ ਅਰਵਿੰਦ ਕੇਜਰੀਵਾਲ ਦੀ ਜਿਹੜੀ ਤਾਰੀਫ ਆ ਉਹ ਲੋਕ ਐਕਸੈਪਟ ਵੀ ਕਰਨਗੇ? ਕੁਝ ਲੋਕਾਂ ਦਾ ਇਹ ਵੀ ਖਿਆਲ ਹੈ ਕਿ ਨਵਜੋਤ ਸਿੱਧੂ ਦਾ ਹਾਲ ਉਹ ਹੀ ਹੋ ਸਕਦਾ ਜੋ ਕਿਰਨ ਬੇਦੀ ਦਾ ਹਾਲ
दिल्ली च भाजपा च होया सी। एक भी फीलिंग है कि सिद्धू ने क्रिकेट बारे ते होर चीज़ां बारे जरूर हसोने मसलों बारे जरूर गल की है, लेकिन पंजाब के मसलों पर जिवें हुण उन्होंने दस्सिया कि पंजाब दे विच बेअदबी हुई गुरु ग्रंथ साहब की, पंजाब दे विच उहदे करके बहुत रोह सी, लेकिन उन्होंने एक गल भी इहदे बारे नहीं की। सो इनफैक्ट जिहड़े किसानी मसले आ धार्मिक मसले आ इन्हां ते किसी नूं पता नहीं भी नवजोत सिद्धू का की स्टैंड आ। इस उपर कुछ लोगों की यह जरूर फीलिंग आ कि उन्हां दी वाइफ जिहड़ी आ उह शायद ज़्यादा गल करदी आ, पर उन्हां दी वाइफ बारे कुछ लोग यह भी कहिंदे आ भी वह एरोगेंट आ, मसले तो चुकदे आ अमृतसर दे, लेकिन सो इस करके मेरा ख्याल आ कि जिहड़ा विचार निकल के आ रहा वा ये आप ही आप नूं चाहिए वा कि जिहड़ा पार्टी दे विचों ही कोई ना कोई लीडर जिहड़ा वा जिहड़ा पार्टी दी विचारधारा दा प्रोडक्ट होवे उहनूं अग्गे खड़ा करना चाहिए। देखते हैं सारे जिहड़े हुण थोड़ा जिहा समां 5 मिनट रह गए आ, देखते हैं जिहड़े कॉलर हुण साडे नाल जुड़े आ उहनां दा इहदे बारे की व्यू पॉइंट आ। हैलो हैलो, हाँ जी भाई साहब। सत श्री अकाल संधू साहब, मैं दलविंदर सिंह सिद्धू बोल रहा न्यूयॉर्क तो। हाँ जी हाँ जी बलविंदर जी, स्वागत है। हाँ जी संधू साहब, फर्स्ट ऑफ ऑल तो बहुत ज़्यादा अपलॉड करना चाहते हैं थोनों जो तुम रिवील्यूशन ने गुरमीत पिंकी ने मेहरबानी जी तुसी मेरे ख्याल नेट ते देखी होनी है यूट्यूब ते। ਅਸੀਂ ਤਾਂ ਜੀ ਕੱਲ੍ਹ ਦੇ ਨਿਊਯਾਰਕ ਕਾਫੀ ਲੋਕਾਂ ਨੇ ਅਨਬਲੀਵੇਬਲ ਅਤੇ ਇੰਨੀ ਸ਼ੌਕਿੰਗ ਮਤਲਬ ਤੁਸੀਂ ਚੀਜ਼ਾਂ ਲੈ ਕੇ ਆਏ ਹੋ, ਇਟਸ ਬਿਯੋਂਡ ਵਰਡਸ। ਥੈਂਕ ਯੂ ਵੈਰੀ ਮਚ, ਥੈਂਕ ਯੂ। ਇਹਦੇ ਬਾਰੇ ਡਿਸਕਸ ਕਰਾਂਗੇ ਇੱਕ ਵਾਰੀ, ਸਾਰੇ ਲੋਕ ਵੇਖ ਲੈਣ ਆਪਾਂ ਫਿਰ ਉਹਦੇ ਬਾਰੇ ਵੀ ਜ਼ਰੂਰ ਗੱਲ ਕਰਾਂਗੇ। ਹਾਂਜੀ ਹਾਂਜੀ, ਰਿਗਾਰਡਿੰਗ ਆਮ ਆਦਮੀ ਪਾਰਟੀ ਨਵਜੋਤ ਸਿੱਧੂ ਦੇ ਆਉਣ ਬਾਰੇ, ਸੰਧੂ ਸਾਹਿਬ ਬਹੁਤ ਪੜ੍ਹੇ ਲਿਖੇ ਅਤੇ ਚੰਗੇ ਬੰਦੇ ਆ ਪੰਜਾਬ 'ਚ ਡਿਫਰੈਂਟ ਡਿਫਰੈਂਟ ਖੇਤਰ ਦੇ ਵਿੱਚ ਜੀ, ਇਹ ਬੈਕਫਾਇਰ ਨਾ ਕਰ ਜੇ ਜੀ ਬੇਸਿਕਲੀ, ਬਿਕੋਜ਼ ਇਹ ਤਾਂ ਇਹ ਹੋਜੂ ਜਿਹੜੀ ਆਮ ਆਦਮੀ ਪਾਰਟੀ ਨੂੰ ਲੋਕ ਉੱਥੇ ਗਰਾਊਂਡ ਲੈਵਲ 'ਤੇ ਨਾ ਆਪਦੀ ਪਾਰਟੀ ਮੰਨਦੇ ਜੀ, ਅਤੇ ਇਹਦੇ ਵਿੱਚ ਬੜੇ ਚੰਗੇ ਮੁੰਡੇ ਆ ਜਿਵੇਂ ਸ਼ੇਰ ਗਿੱਲ ਆ, ਹਰਜੋਤ ਬੈਂਸ ਨੇ ਅੱਜ ਸੀ ਐਮ ਸਾਹਿਬ ਦੇ ਹਾਊਸ ਦੇ ਸਾਹਮਣੇ ਯੂਥ ਵਿੰਗ ਦਾ ਪ੍ਰੈਜੀਡੈਂਟ ਹੈ ਜੀ, ਕੋਈ ਰਿਟਾਇਰਡ ਆਈ ਐੱਸ ਆਫਿਸਰ ਜਿਹਦੀ ਛਵੀ ਬਹੁਤ ਵਧੀਆ ਜਿਹਨੂੰ ਗਵਰਨਮੈਂਟ ਦਾ ਤਜਰਬਾ ਜੀ, ਕੋਈ ਰਿਟਾਇਰਡ ਆਰਮੀ ਆਫਿਸਰ ਹੋਵੇ ਲੈਫਟੀਨੈਂਟ ਜਨਰਲ ਰੈਂਕ ਦਾ, ਕੋਈ ਇਹੋ ਜਿਹੇ ਬੰਦਿਆਂ ਦਾ ਜਿਹੜੇ ਜਿਹੜੇ ਪੁਲਿਸ ਨੂੰ ਪੁਲਿਸ ਪੰਜਾਬ ਪੁਲਿਸ ਦੇ ਮੇਜਰ ਪ੍ਰੋਬਲਮ ਜਿਹੜੇ ਰੂਟ ਕੌਜ਼ ਹੈ ਪੰਜਾਬ ਦੀਆਂ ਪ੍ਰੋਬਲਮ ਦੇ, ਇੱਕ ਪੰਜਾਬ ਪੁਲਿਸ ਵੀ ਹੈ ਜਿੱਦਾਂ ਵੇ ਦਾ ਪੰਜਾਬ ਪੁਲਿਸ ਹੈਜ਼ ਬਿਨ ਫੰਕਸ਼ਨਿੰਗ ਸਿੰਸ ਲਾਸਟ 25-30 ਈਅਰਸ ਜੀ, ਇਕੱਲਾ ਇਹ ਸਾਰੇ ਕਾਸੇ ਨੂੰ ਦੇਖ ਕੇ, ਐਂਡ ਦੇ ਆਰ ਵੈਰੀ ਵਾਈਜ਼ ਪੀਪਲ। ਅਰਵਿੰਦ ਕੇਜਰੀਵਾਲ ਵੰਸ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ, once he comes back they will take a wise decision for the benefit of the people of Punjab. te baarle jade bande hege for example Navjot Singh Sidhu, theek hai oh basically inna da chamcha nahi baneya hai, oda ek bahut vadiya strong character hega, but eh koi bahut wise gal nahi hogi ohnu as a cm candidate project karna, people will not accept it. eh mera personal opinion hai, ho sakda apa sariyan gallan ch nahi sahi ho sakde, as a aona chahunde ho aa jan, but projecting him as a cm candidate is not a wise thing to do. je tanu lagda va ki je Navjot Sidhu aunde vi aa te pehlo member ban ke aon ithe kam karan vichar tara da naal judn te fir definitely jinu vi je he could be one of the candidates. duje lokan layi justification nahi hogi ji Bhagwant Mann horan prati jinna ne inni mehnat kiti ji, jehde utthe inna matlab dabdaba hai unna bandiyan de mure aade, ਤੁਸੀਂ ਕਿਸ ਨੂੰ ਸੋਚਦੇ ਹੋ ਉਹਨਾਂ ਨੂੰ ਉਹਨਾਂ ਨੇ ਅਪਰੋਚ ਨਹੀਂ ਕੀਤਾ ਹੋਣਾ, ਜਾਂ ਪੈਸੇ ਟਕੇ ਪੁਆਇੰਟ ਆਫ ਵਿਊ ਆਪਦਾ ਕਰੈਕਟਰ ਉਹਨਾਂ ਨੇ ਇੰਨਾ ਪਾਰਲੀਮੈਂਟ 'ਚ ਉਹ ਮਸਲੇ ਉਠਾਰੇ। ਜੀ ਬਿਲਕੁਲ ਸਹੀ ਗੱਲ ਹੈ, ਇਹ ਲੀਡਰ ਜਿਹੜੇ ਆ ਇਹ ਹੁਣ ਤੱਕ ਇੰਜੋਏ ਵੀ ਕਰਦੇ ਰਹੇ, ਜਿਹੜੀਆਂ ਫੈਸਿਲਿਟੀਜ਼ ਆ ਉਹਦੇ ਵੀ ਇੰਜੋਏ ਕਰਦੇ ਰਹੇ, ਇਨਫੈਕਟ ਉਹਨਾਂ ਦੀ ਵਾਈਫ ਜਿਹੜੀ ਆ ਹਾਲੀ ਵੀ CPS ਆ। ਸੋ ਇਸ ਕਰਕੇ ਜਿਹੜੇ ਲੋਕਾਂ ਨੇ ਸਟਰਗਲ ਕੀਤੀ ਆ ਉਹਨਾਂ ਨੂੰ ਨਜ਼ਰਅੰਦਾਜ਼ ਬਿਲਕੁਲ ਨਹੀਂ ਕਰਨਾ ਚਾਹੀਦਾ। ਭਗਵੰਤ ਮਾਨ, HS ਫੁਲਕਾ, ਹੋਰ ਵੀ ਜਿਹੜੇ ਸ਼ਖਸ ਆ ਜਿਹਨਾਂ ਨੇ ਵਾਕਈ ਇਸ ਹਿੰਮਤ ਸਿੰਘ ਸ਼ੇਰਗਿੱਲ ਜਾਂ ਹੋਰ ਵੀ ਜਿਹੜੇ ਹਰਜੋਤ ਵਗੈਰਾ ਜਿਹਨਾਂ ਤੁਸੀਂ ਨਾਲ ਲਏ ਆ, ਇਹੋ ਜਿਹੇ ਬਹੁਤ ਸਾਰੇ ਜਿਹੜੇ ਕਾਡਰ ਆ ਜਿਹੜੇ ਕੰਮ ਕਰ ਰਹੇ ਆ, ਬਲਜਿੰਦਰ ਕੌਰ ਜਿਹੜੀ ਉਹਨਾਂ ਦੀ ਆਪ ਦੀ ਵਿਮੈਨਸ ਰਿੰਗ ਦੀ ਜਿਹੜੀ ਕਨਵੀਨਰ ਆ। ਸੋ ਇਹਨਾਂ ਸਾਰੇ ਲੋਕਾਂ ਨੂੰ ਜੇ ਨਜ਼ਰਅੰਦਾਜ਼ ਕਰੋਗੇ ਤਾਂ ਮੇਰੇ ਖਿਆਲ ਉਹਨਾਂ ਨਾਲ ਇੱਕ ਜ਼ਿਆਦਤੀ ਹੋਊਗੀ। ਦੇਖਦੇ ਹਾਂ ਸਾਡੇ ਅਗਲੇ ਸੱਜਣ ਜਿਹੜੇ ਆ ਉਹ ਕੀ ਵਿਚਾਰ ਰੱਖਣਾ ਚਾਹੁੰਦੇ। ਹੈਲੋ ਸਰਦਾਰ ਕਨਵਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਫਤਿਹ ਭਾਈ ਸਾਹਿਬ, ਗੁਰਫਤਿਹ ਜੀ। ਜੋ ਤੁਹਾਡੇ ਵੱਲੋਂ ਅੱਜ ਆਮ ਆਦਮੀ ਪਾਰਟੀ ਦਾ ਵਿਚਾਰ ਵਟਾਂਦਰਾ ਚੱਲ ਰਿਹਾ, ਇਹ ਬਹੁਤ ਬੜੀ ਵਧੀਆ ਗੱਲ ਹੈ ਜੀ। ਆਮ ਆਦਮੀ ਪਾਰਟੀ ਇੱਕ ਬਹੁਤ ਨਵੀਂ ਤੇ ਆਧੁਨਿਕ ਪਾਰਟੀ ਹੈ, ਜਿਸ ਦੀ ਵਜ੍ਹਾ ਨਾਲ ਇਹ ਸਿਖਰ ਤੇ ਪਹੁੰਚ ਸਕਦੀ ਹੈ ਜੀ। ਬਾਕੀ ਇਹੀ ਗੱਲ ਹੈ ਕਿ ਅਸੀਂ ਇਹਨਾਂ ਨੂੰ ਪ੍ਰੋੜਤਾ ਕਰਦੇ ਹਾਂ ਇਹਨਾਂ ਦੀ, ਕਿਉਂਕਿ ਇਹਨਾਂ ਦਾ ਜਿਵੇਂ ਹੁਣ ਬੰਦੇ ਨੇ ਪਹਿਲਾਂ ਕਿਹਾ ਸੀ ਇੰਜਣ ਵੀ ਨਵਾਂ ਤੇ ਮੱਡੀ ਵੀ ਉਹਨੂੰ, ਪਰ ਸਭ ਕੁਛ ਨਵਾਂ ਹੀ ਨਵਾਂ ਹੈ।
ਬਾਕੀ ਰਹੀ ਗੱਲ ਇਹਨਾਂ ਦੀ ਕਿ ਇਹ ਜਿਹੜੇ ਬੰਦੇ ਇਹਨਾਂ ਵਿੱਚ ਰਲਦੇ ਨੇ ਪਿੱਛੋਂ ਛੱਡ ਕੇ ਆਉਂਦੇ, ਉਹਨਾਂ ਨੂੰ ਬਿਲਕੁਲ ਨਹੀਂ ਲੈਣਾ ਚਾਹੀਦਾ, ਕਿਉਂਕਿ ਉਹਨਾਂ ਦੇ ਮੂੰਹ ਨੂੰ ਖੂਨ ਲੱਗਾ ਹੁੰਦਾ, ਉਹ ਪਾਰਟੀਆਂ ਛੱਡ ਕੇ ਇੱਧਰ ਭੱਜਦੇ ਆ, ਆਪਦੇ ਦਫਸਲੇ ਬਟੇਰੇ ਹੁੰਦੇ ਆ, ਇਹਨਾਂ ਨੂੰ ਕੁਛ ਨਹੀਂ ਲੈਣਾ ਚਾਹੀਦਾ। ਉੱਥੇ ਪੰਜਾਬ ਵਿੱਚ ਵੱਡੇ ਵੱਡੇ ਵਕੀਲ, ਰਿਟਾਇਰ ਆਫਿਸਰ, ਫੌਜੀ ਅਫਿਸਰ ਨੇ, ਜਾਂ ਹੋਰ ਕੋਈ ਬੜੇ ਚੰਗੇ ਚੰਗੇ ਸੁਲਝੇ ਹੋਏ ਆਦਮੀ ਨੇ ਜਿਹਨਾਂ ਨੂੰ ਲੈਣਾ ਚਾਹੀਦਾ, ਉਹਨਾਂ ਨੂੰ ਲੈ ਕੇ ਇਹ ਆਪਣੀ ਪਾਰਟੀ ਖੜੀ ਕਰਨ। ਮੈਂ ਉਹਨਾਂ ਨੂੰ ਇਹ ਵੀ ਵਿਚਾਰ ਵਟਾਂਦਰਾ ਨੂੰ, ਮੇਰੀ ਕਦੇ ਕਦੇ ਕੇਸੀ ਵਾਰ ਨਾਲ ਵੀ ਗੱਲ ਹੁੰਦੀ ਰਹਿੰਦੀ ਹੈ, ਮੈਂ ਕਰਦਾ ਰਹਿੰਦਾ, ਮੈਂ ਕਾਫੀ ਉਹਨਾਂ ਦੇ ਬੰਦਿਆਂ ਨਾਲ ਵੀ ਗੱਲਾਂ ਕਰਦਾ ਰਹਿੰਦਾ, ਭਗਵੰਤ ਮਾਨ ਨਾਲ ਵੀ ਦੋ ਤਿੰਨ ਵਾਰੀ ਗੱਲ ਹੋਈ ਹੈ, ਸਾਧੂ ਸਿੰਘ ਨਾਲ ਵੀ ਗੱਲ ਹੋਈ ਹੈ। ਬਾਕੀ ਮੈਂ ਇਹ ਕਹੂੰਗਾ ਕਿ ਭਗਵੰਤ ਮਾਨ ਦੇ ਬਾਰੇ 'ਚ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਬ ਚੁਨਰੀ ਮੇਂ ਲਾਗਾ ਦਾਗ ਤੇ ਕੈਸੇ ਬਚਾਊਂ। ਮੈਂ ਉਹਨਾਂ ਨੂੰ ਇੱਕ ਸੁਝਾਅ ਦੇਣਾ ਚਾਹੁੰਦਾ ਕਿ ਇਹਨਾਂ 'ਤੇ ਗਲਤ ਵੀ ਲੱਗ ਗਿਆ, ਹੁਣ ਉਹਨਾਂ ਦੇ ਦਾਗ ਲੱਗ ਚੁੱਕਾ, ਉਹਨਾਂ ਨੂੰ ਜਾ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਅੰਮ੍ਰਿਤ ਛਕ ਲੈਣਾ ਚਾਹੀਦਾ। ਇਹਨਾਂ ਨੂੰ ਜਿਹੜਾ ਮਾਨ ਪਿਛਲਾ ਪਿੱਛੇ ਲੱਗਾ ਹੋਇਆ, ਇਹਨੂੰ ਚਨਾਬ ਦਰਿਆ ਦੇ ਵਿੱਚ ਸੁੱਟ ਦੇਣਾ ਚਾਹੀਦਾ ਕੱਟ ਕੇ, ਅਤੇ ਭਗਵੰਤ ਸਿੰਘ ਖਾਲਸਾ ਬਣ ਕੇ ਅੱਗੇ ਜਾਣਾ ਚਾਹੀਦਾ। ਇਹਨਾਂ ਦੇ ਮੂੰਹ 'ਤੇ ਥੱਪੜ ਵੱਜੇਗਾ ਉਸਦਾ, ਜਿਵੇਂ ਕਿ ਸੋਹਣੀ ਮਹੀਵਾਲ ਇੱਕ ਸੋਹਣੀ ਸੀ ਜਿਹੜੀ ਆਪਣੇ ਇੱਕ ਖਾਤਰ ਉਸਨੇ ਕੱਚੇ ਘੜੇ 'ਤੇ ਤਰ ਗਈ ਸੀ, ਅਤੇ ਗੁਰੂ ਸਾਹਿਬ ਦੇ ਖਾਤਰ ਨਹੀਂ ਤਰ ਸਕਦਾ। ਮੈਂ ਇਹਨਾਂ ਨੂੰ ਕਹਿੰਦਾ ਕਿ ਮੈਂ ਵੀ ਇਹਨਾਂ ਨੂੰ ਜ਼ਰੂਰ ਚਾਹੁੰਦਾ ਕਿ ਕਰਨ, ਕਿਉਂਕਿ ਇਹ ਗੱਲਾਂ ਜੇ ਚੱਲਣਗੇ ਤਾਂ ਬਹੁਤ ਅੱਗੇ ਪਹੁੰਚ ਜਾਣਗੇ। ਭਗਵੰਤ ਮਾਨ ਨੂੰ ਕੋਈ ਦੁਨੀਆਂ ਦੇ ਉੱਤੇ ਹੈਰਾਨ ਵਾਲਾ ਨਹੀਂ ਬੰਦਾ ਬਣਾਊਗਾ ਜੇ ਹੋਏਗਾ। ਬਾਕੀ ਰਹੀ ਆਪਣੇ ਕ੍ਰਿਕਟ ਮਾਸਟਰ ਦੀ ਗੱਲ, ਜਿਹੜੇ ਉਹ ਕ੍ਰਿਕਟ ਮਾਸਟਰ ਹੀ ਹੈ, ਪਰ ਉਹਨਾਂ ਨੂੰ ਆਉਣਾ ਨਹੀਂ ਚਾਹੀਦਾ ਕਿਉਂਕਿ ਉਹ ਇਹਨਾਂ ਦੀ ਖਾਲਾ ਪੂਰਤੀ ਨਹੀਂ ਕਰ ਸਕਦੇ। ਮੇਰਾ ਇਹ ਸੁਝਾਅ ਹੈ, ਬਿਲਕੁਲ ਨਹੀਂ ਕਰਨਗੇ, ਮੇਰੀ ਪੱਥਰ 'ਤੇ ਲਕੀਰ ਹੈ, ਕਿਉਂਕਿ ਜੇ ਉਹ ਪਹਿਲਾਂ ਹੀ ਮੋਦੀ ਦੇ ਗੁਣ ਗਾਉਂਦੇ ਰਹੇ, ਭਾਜਪਾ ਦੇ ਗੁਣ ਗਾਉਂਦੇ ਰਹੇ, ਉਹ ਉੱਥੇ ਦੇ ਗੁਣ ਗਾਉਂਦੇ ਰਹਿਣਗੇ, ਇਹਨਾਂ ਦੇ ਨਾਲ ਉਹਨਾਂ ਦੀ ਫ੍ਰੀਕੁਐਂਸੀ ਮੈਚ ਨਹੀਂ ਕਰੇਗੀ, ਕਿਉਂਕਿ ਉਹ ਪਹਿਲਾਂ ਵੱਖਰੇ ਰਹਿਣ ਤਾਂ ਚੰਗੀ ਗੱਲ ਹੈ ਕਿ ਉਹਨਾਂ ਨੂੰ ਲੈਣਾ ਵੀ ਨਹੀਂ ਚਾਹੀਦਾ। ਉਹਨਾਂ ਨੂੰ ਸਾਰੇ ਨਵੇਂ ਤੋਂ ਨਵੇਂ ਬੰਦੇ ਲੈਣੇ ਚਾਹੀਦੇ, ਕਿਸੇ ਵੀ ਪਾਰਟੀ ਤੋਂ ਬਾਹਰੋਂ ਆਉਂਦਾ ਕੋਈ ਬੰਦਾ ਨਹੀਂ ਲੈਣਾ ਚਾਹੀਦਾ। ਅਰਦਾਸ ਹੈ, ਮਿਹਰਬਾਨੀ ਭਾਈ ਸਾਹਿਬ, ਫ੍ਰੀਕੁਐਂਸੀ ਜਿਹੜੇ ਬਾਹਰੋਂ ਦੂਜੀ ਪਾਰਟੀ 'ਚ ਆਉਣਗੇ ਉਹਨਾਂ ਦੀ ਫ੍ਰੀਕੁਐਂਸੀ ਮੈਚ ਨਹੀਂ ਕਰੂਗੀ, ਇਹ ਭਾਈ ਸਾਹਿਬ ਨੇ ਕਿਹਾ ਵਾ, ਔਰ ਉਹਨਾਂ ਨੂੰ ਫੀਲਿੰਗ ਆ ਕਿ ਪਾਰਟੀ ਦੇ ਵਿੱਚੋਂ ਹੀ ਜਿਹੜੇ ਉਹਨਾਂ ਨੂੰ ਸਟਰੈਂਥਨ ਕਰਨਾ ਚਾਹੀਦਾ ਵਾ। ਕੁਝ ਸੁਝਾਅ ਉਹਨਾਂ ਨੇ ਭਗਵੰਤ ਮਾਨ ਵਾਸਤੇ ਵੀ ਦਿੱਤੇ ਆ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ। ਦੇਖਦੇ ਹਾਂ ਸਾਡੇ ਅਗਲੇ ਸੱਜਣ ਜਿਹੜੇ ਆ ਉਹ ਕੀ ਆਪਣੀ ਗੱਲ ਕਹਿਣੀ ਚਾਹੁੰਦੇ। ਹੁਣ ਤੱਕ ਜਿਹੜੇ ਵਿਚਾਰ ਆਏ ਆ ਉੱਥੋਂ ਇਹੋ ਹੀ ਗੱਲ ਨਿਕਲ ਕੇ ਆ ਰਹੀ ਆ ਕਿ ਪਾਰਟੀ ਨੂੰ ਬਾਹਰੋਂ ਲੀਡਰ ਲੈਣ ਦੀ ਬਜਾਏ ਆਪਣੇ ਜਿਹੜੇ ਲੀਡਰ, ਐਗਜ਼ਿਸਟਿੰਗ ਲੀਡਰ, ਉਹਨਾਂ ਨੂੰ ਸਟਰੈਂਥਨ ਕਰਨਾ ਚਾਹੀਦਾ, ਔਰ ਨਵੇਂ ਲੀਡਰ ਜਿਹੜੇ ਆ ਉਹਨਾਂ ਦੀ ਚੋਣ ਕਰਨੀ ਚਾਹੀਦੀ ਆ, ਉਹਨਾਂ ਨੂੰ ਆਈਡੈਂਟੀਫਾਈ ਕਰਨਾ ਚਾਹੀਦਾ। ਦੇਖਦੇ ਹਾਂ ਸਾਡੇ ਅਗਲੇ ਕਾਲਰ ਕੀ ਕਹਿਣਾ ਚਾਹੁੰਦੇ। ਹੈਲੋ, ਸਤਿ ਸ਼੍ਰੀ ਅਕਾਲ ਜੀ, ਨਵਦੀਪ ਸਿੰਘ ਮਿਨੇਸੋਟਾ ਤੋਂ ਬੋਲ ਰਹੇ। ਹਾਂਜੀ ਨਵਦੀਪ ਜੀ, ਸਵਾਗਤ ਹੈ, ਦੱਸੋ ਕੀ ਵਿਚਾਰ ਨੇ ਤੁਹਾਡੇ, ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰ ਰਹੇ ਹਾਂ। ਵਿਚਾਰ ਇਹ ਹੀ ਹੈ ਜੀ, ਲੀਡਰਸ਼ਿਪ ਨੂੰ ਤਾਂ ਅਖੀਰ ਰਹੇ 3-4 ਮਹੀਨੇ ਬਹੁਤ ਹੈ, ਇਹਨਾਂ ਦਾ ਬਹੁਤ ਈਜ਼ੀਲੀ ਡਿਸਾਈਡ ਹੋ ਜੂਗਾ। ਸਾਰਿਆਂ ਵੱਡਾ ਚੈਲੰਜ ਹੈ ਜੀ, 1 ਸਾਲ ਦੇ ਵਿੱਚ 117 ਬੰਦੇ ਲੱਭਣੇ ਸਾਰੇ ਪੰਜਾਬ 'ਚ, ਤੇ ਉਹ ਵੀ ਲੋਕਲ ਲੈਵਲ ਤੇ ਸਰਕਾਰ ਵੱਲੋਂ ਕਿੰਨੀਆਂ ਚੜਾਂ ਖੜੀਆਂ ਕੀਤੀਆਂ ਜਾਂਦੀਆਂ, ਜਿਵੇਂ ਮਨਪ੍ਰੀਤ ਬਾਦਲ ਰੀ ਵੀ ਹੋਇਆ ਸੀਗਾ। ਸੋ ਲੋਕਲ ਲੈਵਲ ਤੇ ਇਹਨਾਂ ਨੂੰ ਜ਼ਿਆਦਾ ਕੰਮ ਕਰਨ ਦੀ ਲੋੜ ਆ। ਜਦੋਂ ਲੋਕਲ ਲੈਵਲ ਤੇ 117 ਬੰਦੇ ਨਿਕਲੇ ਆਏ ਤਾਂ ਉਹਨਾਂ ਚੋਂ ਲੀਡਰ ਤਾਂ ਬਹੁਤ ਈਜ਼ੀਲੀ ਨਿਕਲ ਆਊਗਾ। ਲੋਕ ਸਭਾ ਦੇ ਵਿੱਚ 13 ਬੰਦੇ ਲੱਭਣੇ ਪੰਜਾਬ 'ਚੋਂ, 13 ਫੇਜ਼ ਲੱਭਣੇ ਸੌਖੇ ਸੀ, 117 ਬੰਦੇ ਲੱਭਣੇ ਥੋੜਾ ਜਿਹਾ ਚੈਲੇਂਜ ਹੈ ਜੀ। ਸੋ ਉਹਦੇ ਤੇ ਜ਼ਿਆਦਾ ਕੰਮ ਕਰਨ ਦੀ ਲੋੜ। ਵੈਰੀ ਇੰਟਰਸਟਿੰਗ ਸੁਜੈਸ਼ਨ ਕਿ ਲੀਡਰ ਲੱਭਣ ਦੀ ਬਜਾਏ ਪਾਰਟੀ ਨੂੰ ਕੋਸ਼ਿਸ਼ ਇਹ ਕਰਨੀ ਚਾਹੀਦੀ ਵੀ 117 ਜਿਹੜੇ ਉਮੀਦਵਾਰ ਆ ਉਹ ਲੱਭੇ ਜਾਣ, ਔਰ ਜੇ ਉਮੀਦਵਾਰ ਚੰਗੇ ਹੋ ਜਾਣਗੇ ਜੋ ਜਿੱਤ ਕੇ ਆ ਜਾਣਗੇ ਤਾਂ ਉਹਨਾਂ ਦੀ ਆਪਣੀ ਚੋਣ ਹੋ ਸਕਦੀ ਆ, ਜਿੱਤ 'ਚੋਂ ਜਿਹੜਾ ਇੱਕ ਮੁੱਖ ਲੀਡਰ ਜਿਹੜਾ ਵਾ ਉਹ ਚੁਣਿਆ ਜਾ ਸਕਦਾ। ਸੋ ਮਜੋਰਿਟੀ ਵਿਊ ਇਹ ਆ ਕਿ ਬਾਹਰੋਂ ਲੀਡਰ ਨਹੀਂ ਇੰਪੋਰਟ ਕਰਨੇ ਚਾਹੀਦੇ, ਬਾਹਰੋਂ ਲੀਡਰ ਨਹੀਂ ਲੈਣੇ ਚਾਹੀਦੇ, ਔਰ ਪਾਰਟੀ ਨੂੰ ਆਪਣੀ ਲੀਡਰਸ਼ਿਪ ਨੂੰ ਸਟਰੈਂਥਨ ਕਰਨਾ ਚਾਹੀਦਾ, ਨਵੇਂ ਲੀਡਰ ਆਈਡੈਂਟੀਫਾਈ ਕਰਨੇ ਚਾਹੀਦੇ। ਔਰ ਇਸ ਵੇਲੇ ਜਿਹੜੀ ਲਾਸਟ ਕਾਲਰ ਸਾਡੇ ਭਾਈ ਸਾਹਿਬ ਨਦੀਪ ਨੇ ਕਿਹਾ ਵਾ ਉਹ ਬਿਲਕੁਲ ਸਹੀ ਗੱਲ ਹੈ ਕਿ ਸਾਰੀ ਕੋਸ਼ਿਸ਼ 117 ਕੈਂਡੀਡੇਟਸ ਲੱਭਣ ਦੇ ਵਿੱਚ ਇਸ ਵੇਲੇ ਹੋਣੀ ਚਾਹੀਦੀ ਹੈ। ਹੁਣ ਸਮਾਂ ਖਤਮ ਹੋ ਰਿਹਾ ਵਾ, ਹੁਣ ਆਪਾਂ ਕੱਲ੍ਹ ਮਿਲਾਂਗੇ। ਕੱਲ੍ਹ ਆਪਾਂ ਗੱਲ ਕਰਾਂਗੇ ਅਕਾਲੀ ਦਲ ਦੀ, ਕੀ ਲੱਗਦਾ ਹੈ ਕਿ 2017 ਚੋਣਾਂ ਅਕਾਲੀ ਦਲ ਕਿਹਦੇ ਬਲਬੂਤੇ 'ਤੇ ਲੜੂਗਾ, ਪ੍ਰਕਾਸ਼ ਸਿੰਘ ਬਾਦਲ ਦੇ ਜਾਂ ਫਿਰ ਸੁਖਬੀਰ ਸਿੰਘ ਬਾਦਲ ਦੇ ਜਾਂ ਉਹਨਾਂ ਦੋਵਾਂ ਦੇ ਇਕੱਠੇ ਬਲਬੂਤੇ 'ਤੇ, ਇਹ ਮਸਲਾ ਆਪਾਂ ਕੱਲ੍ਹ ਵਿਚਾਰਾਂਗੇ। ਅੱਜ ਇੰਨਾ ਹੀ, ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।